ਗੁਰੂ ਸਾਹਿਬ ਜੀਓ ਤੋਂ ਸੁਲਤਾਨ ਕਹਾਂ ਹੋ ਮੀਆਂ ਤੇਰੀ ਕਵਨੋਂ ਵਡਾਈ ਜੋ ਤੋਂ ਦੇਹੇ ਸੋ ਕਹਾਂ ਸੁਆਮੀ ਮੈਂ ਮੂਰਖ ਕਹਿਣ ਨਾ ਜਾਈ। ਸਾਹਿਬਾਂ ਦੀ ਪਵਿੱਤਰ ਗੋਦ ਵਿੱਚ ਬੈਠ ਲੰਮੇਰੇ ਸਮੇਂ ਤੋਂ ਕੀਰਤਨ ਕਥਾ ਅਤੇ ਕਾਵਿ ਰੂਪ ਵਿੱਚ ਰੰਗਿਆ ਆਪਣਾ ਇਤਿਹਾਸ ਆਪ ਜੀ ਨੇ ਸਰਵਣ ਕੀਤਾ ਹੈ। ਸਾਹਿਬਦਾਤਾ ਮਿਹਰ ਕਰੇ ਗਾਵੇ ਸੁਣੇ ਬਚਨ ਸਾਡੇ ਜੀਵਨ ਦੀ ਰੋਸ਼ਨੀ ਬਣ ਜਾਣ। ਕੁਝ ਕਹਿ ਸਕਾਂ ਇਸ ਲਈ ਕਿਰਪਾ ਕਰੋ, ਗੁਰੂ ਫਤਿਹ ਦੀ ਸਾਂਝ ਕਰਕੇ ਅਸੀਸ ਬਖਸ਼ੋ। ਪਿਆਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਜੋ ਪ੍ਰਬੰਧਕਾਂ ਵੱਲੋਂ ਨਿਸ਼ਚਿਤ ਕੀਤਾ ਗਿਆ ਸੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਇੱਕ ਸੰਪੂਰਨ ਮੁਕੰਮਲ ਗੁਰੂ ਹੋਣ ਦੇ ਬਾਵਜੂਦ ਵੀ ਸਾਡੀ ਕੌਮ ਨਿੱਤ ਦਿਹਾੜੀ ਠੱਗੀ ਕਿਉਂ ਜਾ ਰਹੀ ਹੈ। ਇਸ ਗੱਲ 'ਚ ਕੋਈ ਦੋ ਰਾਵਾਂ ਨਹੀਂ, ਵਿਸ਼ਾ ਬਹੁਤ ਲੰਮੇਰਾ ਸਮਾਂ ਮੰਗਦਾ ਹੈ, ਪਰ ਆਪਾਂ ਸਮੇਂ ਦਾ ਖਿਆਲ ਰੱਖ ਕੇ ਉਹਦੇ ਵਿੱਚ ਨਿਬੇੜਨ ਦੀ ਕੋਸ਼ਿਸ਼ ਕਰਨੀ ਹੈ। ਸਭ ਤੋਂ ਪਹਿਲੇ ਗੱਲ ਪੱਲੇ ਬੰਨੀ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਬਚਨ ਹੈ, ਕਬੀਰ ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਵਿੱਚ ਚੂਕ, ਅੰਧੇ ਇੱਕ ਨਾ ਲੱਗ ਗਈ ਜੋ ਬਾਂਸ ਵਜਾਈਏ ਫੂਕ। ਬਾਂਸ ਵਿੱਚ ਫੂਕ ਮਾਰੀਏ ਤੇ ਉਹ ਪਾਰ ਲੰਘ ਜਾਂਦੀ ਹੈ, ਉਹਦਾ ਕੋਈ ਅਸਰ ਨਹੀਂ ਰਹਿ ਜਾਂਦਾ। ਸਤਿਗੁਰੂ ਤਾਂ ਪੂਰਾ ਹੈ, ਪਰ ਗੱਲ ਤਾਂ ਸਾਡੇ ਮੰਨਣ ਦੀ ਬਣਦੀ ਹੈ, ਚੂਕ ਜਿੰਨੀ ਹੈ, ਕਮੀ ਜਿੰਨੀ, ਕਮਜ਼ੋਰੀ ਜਿੰਨੀ ਹੈ, ਉਹ ਸਾਡੇ ਵਿੱਚ ਹੈ। ਉਹਨੂੰ ਮੈਂ ਕੁਝ ਹਿੱਸਿਆਂ 'ਚ ਵੰਡਿਆ ਸੀ, ਪਰ ਜਿੰਨਾ ਕੁ ਵਕਤ ਨਾਲ ਮੈਂ ਕਹਿ ਸਕਾਂ ਉਨੀ ਕੁ ਤੁਹਾਡੇ ਨਾਲ ਸਾਂਝ ਪਾਉਣ ਲੱਗਾ। ਸਭ ਤੋਂ ਪਹਿਲੇ ਕਟਹਿਰੇ ਵਿੱਚ ਮੈਂ ਆਪਣੇ ਆਪ ਨੂੰ ਖੜਾ ਕਰਨਾ, ਸਾਡੀ ਕੌਮ ਕਿਉਂ ਠੱਗੀ ਜਾ ਰਹੀ ਹੈ। ਸਭ ਤੋਂ ਪਹਿਲੀ ਗੱਲ ਹੈ, ਸਾਡਾ ਪ੍ਰਚਾਰਕ ਉਹ ਉਤਨਾ ਸਿਆਣਾ ਅਤੇ ਵਫ਼ਾਦਾਰ ਨਹੀਂ ਹੈ। ਪ੍ਰਚਾਰਕ ਦੀ ਜ਼ਿੰਦਗੀ ਹੋਣੀ ਚਾਹੀਦੀ ਸੀ ਭਈ ਉਹ ਗੁਰੂ ਸਿਧਾਂਤ ਨੂੰ ਸਮਝ ਕੇ ਮਿਹਨਤ ਕਰਕੇ ਅਤੇ ਸੰਗਤਾਂ ਦੇ ਹਿਰਦਿਆਂ ਤੱਕ ਪਹੁੰਚਾਉਂਦਾ। ਕਿਸੇ ਵੇਲੇ ਦੇ ਪੁਰਾਤਨ ਪ੍ਰਚਾਰਕ ਦੇਖੋ ਤਾਂ ਉਹਨਾਂ ਦਾ ਜੀਵਨ ਸਾਨੂੰ ਬੜੀ ਵੱਡੀ ਇੱਕ ਪ੍ਰੇਰਨਾ ਦਿੰਦਾ ਹੈ। ਉਹਦੇ ਵਿੱਚੋਂ ਕਈ ਉਦਾਹਰਨਾਂ ਸਾਡੇ ਸਾਹਮਣੇ ਆ ਜਾਂਦੀਆਂ ਨੇ, ਪਰ ਮੈਂ ਸਾਰੀਆਂ ਦਾ ਜ਼ਿਕਰ ਨਹੀਂ ਕਰਾਂਗਾ। ਕਿਸੇ ਵੇਲੇ ਮਹਾਤਮਾ ਗਾਂਧੀ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਬਚਨ ਆਖਿਆ ਵੀ ਉਹ ਇੱਕ ਸਿਰ ਫਿਰਿਆ ਆਗੂ ਹੈ। ਉਹਨੇ ਹਥਿਆਰ ਚੁੱਕੇ, ਸਾਰੀ ਕੌਮ ਸੀ ਭਾਵੇਂ, ਪਰ ਕੌਮ ਦੇ ਵਿੱਚੋਂ ਇੱਕ ਜਾਗਿਆ ਹੋਇਆ ਪ੍ਰਚਾਰਕ ਪ੍ਰਿੰਸੀਪਲ ਗੰਗਾ ਸਿੰਘ ਉਹਦੇ ਕੋਲ ਗਏ ਅਤੇ ਮਹਾਤਮਾ ਗਾਂਧੀ ਕੋਲੋਂ ਵਕਤ ਲਿਆ। ਉਹਨੇ ਅੰਨਾਕਾਨੀ ਕਰਨੀ ਚਾਹੀ, ਉਹਨੇ ਬਿਲਕੁਲ ਸਹੀ ਸ਼ਬਦਾਂ ਵਿੱਚ ਜਵਾਬ ਦਿੱਤਾ ਵੀ ਤੈਨੂੰ ਇਹ ਮੇਰੀ ਗੱਲ ਸੁਣਨੀ ਹੀ ਪਵੇਗੀ। ਵਕਤ ਆਇਆ, ਦੋਵੇਂ ਜਣੇ ਇਕੱਠੇ ਹੋਏ, ਉਹਨਾਂ ਇੱਕ ਜਵਾਬ ਦਿੱਤਾ ਬੜਾ ਪਿਆਰਾ। ਕਹਿਣ ਲੱਗੇ ਤੁਸੀਂ ਕ੍ਰਿਸ਼ਨ ਨੂੰ ਭਗਵਾਨ ਮੰਨਦੇ ਹੋ? ਕਹਿਣ ਲੱਗੇ ਬਿਲਕੁਲ। ਉਹਨੇ ਗੀਤਾ ਵਿਚਾਰੀ? ਕਹਿਣ ਲੱਗੇ ਬਿਲਕੁਲ। ਜੇ ਗੀਤਾ ਵਿਚਾਰੀ ਸੀ, ਉਪਦੇਸ਼ ਦਿੱਤਾ ਸੀ, ਭਗਵਾਨ ਮੰਨਦੇ ਹੋ, ਤੇ ਉਹਨੇ ਹਥਿਆਰ ਕਿਉਂ ਚੁੱਕੇ? ਉਹਨੇ ਕੁਰਕਸ਼ੇਤਰ ਦੇ ਜੰਗ ਵਿੱਚ ਕਿਉਂ ਏਡਾ ਵੱਡਾ ਅਹਿਮ ਰੋਲ ਨਿਭਾਇਆ? ਤੇ ਉਸ ਵੇਲੇ ਮਹਾਤਮਾ ਗਾਂਧੀ ਦੇ ਕੋਲ ਜਵਾਬ ਨਹੀਂ ਸੀ। ਮੈਂ ਬਿਲਕੁਲ ਸੰਖੇਪ ਰੂਪ ਚ ਬੇਨਤੀ ਕਰਨੀ, ਪ੍ਰਚਾਰਕ ਜਾਗਿਆ ਹੋਇਆ ਆਪਣੀ ਕੌਮ ਨੂੰ ਸਿੱਧੀ ਸੇਧ ਦੇ ਸਕਦਾ ਹੈ, ਪਰ ਅਜੋਕੇ ਸਮੇਂ ਦੇ ਵਿੱਚ, ਫਿਰ ਮੈਂ ਪਿਛਲੇਰੀ ਗੱਲ ਕਰਨਾ, ਪਿਛਲੇਰੇ ਸਮੇਂ ਦੇ ਵਿੱਚ ਬੜੇ ਵੱਡੇ ਵੱਡੇ ਪ੍ਰਚਾਰਕ ਹੋਏ ਨੇ, ਭਾਈ ਮਨੀ ਸਿੰਘ ਵਰਗੇ, ਔਖੇਰੇ ਸਮੇਂ ਦੇ ਵਿੱਚ ਸਿੱਖ ਕੌਮ ਨੂੰ ਕਥਾ ਸੁਣਾ ਕੇ ਤੇ ਇਹੋ ਜਿਹਾ ਗੁਰੂ ਘਰ ਨਾਲ ਜੋੜਦੇ ਸਨ। ਆਪ ਵੀ ਆਪਣੇ ਜੀਵਨ ਦੇ ਵਿੱਚ ਉਹਨਾਂ ਨੇ ਉੱਚੇ ਰੁਤਬੇ ਨੂੰ ਹਾਸਲ ਕੀਤਾ ਤੇ ਉਹਨਾਂ ਦਾ ਜੀਵਨ ਵੀ ਖੁਦ ਸੀ ਇਹੋ ਜਿਹਾ। ਅੱਜ ਦੇ ਪ੍ਰਚਾਰਕ ਦਾ ਜੀਵਨ ਉਹ ਜਿਹਾ ਨਹੀਂ ਹੈ, ਮੈਨੂੰ ਮਾਫ਼ ਕਰਿਓ, ਮੈਂ ਆਪਣੇ ਆਪ 'ਚ ਸੋਚ ਕੇ ਗੱਲ ਕਹਿ ਰਿਹਾ। ਜਿਸ ਮਿਆਰ ਦਾ ਜੀਵਨ ਹੋਣਾ ਚਾਹੀਦਾ ਉਸ ਮਿਆਰ ਦਾ ਉਹਦਾ ਜੀਵਨ ਨਹੀਂ ਹੈ, ਜਿਸ ਮਿਆਰ ਦਾ ਉਹਨੂੰ ਪੜ੍ਹਨਾ ਚਾਹੀਦਾ ਉਸ ਮਿਆਰ ਦਾ ਉਹ ਪੜ੍ਹਦਾ ਨਹੀਂ ਹੈ, ਜਿਸ ਮਿਆਰ ਦੀ ਉਹਨੂੰ ਵਫ਼ਾਦਾਰੀ ਚਾਹੀਦੀ ਹੈ ਉਸ ਮਿਆਰ ਦੀ ਉਹਦੇ ਕੋਲ ਵਫ਼ਾਦਾਰੀ ਨਹੀਂ ਹੈ। ਤਾਂ ਸਭ ਤੋਂ ਪਹਿਲਾਂ ਮੈਂ ਸਾਡੀ ਕੌਮ ਦੇ ਲੁੱਟੇ ਜਾਣ ਦਾ ਕਾਰਨ ਮੈਂ ਹੱਥ ਜੋੜ ਬੇਨਤੀ ਕਰਾਂ, ਸਭ ਤੋਂ ਪਹਿਲਾਂ ਪ੍ਰਚਾਰਕ ਹੈ,
ਜਿਹੜਾ ਇਮਾਨਦਾਰੀ ਨਾਲ ਗੁਰਮਤ ਦਾ ਪ੍ਰਚਾਰ ਕਰਨ ਦੀ ਬਜਾਏ ਕਿਸੇ ਨਾ ਕਿਸੇ ਲੱਗ ਮਾਤਰ ਦੂਜਿਆਂ ਨੂੰ ਖੁਸ਼ ਕਰਨ ਦੀ ਭਾਵਨਾ ਰੱਖ ਕੇ ਅਤੇ ਉਹ ਗੁਰਮਤ ਦੇ ਸਿਧਾਂਤ ਨੂੰ ਬਹੁਤ ਵਾਰੀ ਫੈਸਲੇ ਕਰਕੇ ਸੱਚ ਪਹੁੰਚਾਉਣ ਦੇ ਵਿੱਚ ਕੋਸ਼ਿਸ਼ ਨਹੀਂ ਕਰਦਾ, ਜਿਹਦਾ ਕਾਰਨ ਹੈ ਸਾਡੀ ਕੌਮ ਦੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਿਧਾਂਤ ਹਜੇ ਤੱਕ ਨਹੀਂ ਪਹੁੰਚਿਆ। ਦੂਜੇ ਲੋਕ ਭਾਵੇਂ ਇਹਦੇ ਤੋਂ ਪ੍ਰਭਾਵਿਤ ਨੇ, ਪਰ ਉਹਨਾਂ ਅਸੀਂ ਸਿੱਖ ਜਗਤ ਨੂੰ ਪ੍ਰਭਾਵਿਤ ਨਹੀਂ ਕਰ ਸਕੇ। ਅਗਲੀ ਗੱਲ ਸਾਂਝੀ ਕਰਾਂ, ਦਿਲ ਬੜਾ ਕਰਦਾ ਸੀ, ਬੜੀਆਂ ਪ੍ਰਚਾਰਕਾਂ ਦੀ ਐਸੀਆਂ ਉਦਾਹਰਨਾਂ ਨੇ, ਪਰ ਦੂਜੇ ਇਸ ਕਚਹਿਰੇ ਵਿੱਚ ਨੇ ਪ੍ਰਬੰਧਕ। ਮੈਨੂੰ ਮਾਫ ਕਰਿਓ, ਮੈਂ ਕਿਸੇ ਨਾਲ ਕੋਈ ਇਹੋ ਜਿਹੀ ਲਗਮਾਤਰ ਵਾਲੀ ਗੱਲ ਨਹੀਂ ਕਰਨਾ ਚਾਹਾਂਗਾ। ਸਮੁੱਚੇ ਸੰਸਾਰ ਦੇ ਅੰਦਰ ਤੁਸੀਂ ਸੋਚੋ ਵੀ ਜਿਹੜਾ ਪ੍ਰਬੰਧਕ ਖੁਦ ਹੀ ਸ਼ਰਾਬ ਦੀ ਬੋਤਲ ਦੇ ਨਾਲ ਚੁਣਿਆ ਗਿਆ, ਤੇ ਤੁਸੀਂ ਕਿਵੇਂ ਆਸ ਰੱਖ ਸਕਦੇ ਹੋ ਵੀ ਕੱਲ੍ਹ ਨੂੰ ਗੁਰਮਤ ਦਾ ਪ੍ਰਚਾਰ ਕਰੇਗਾ। ਜਿਹੜਾ ਪ੍ਰਬੰਧਕ ਔਰ ਇਤਨਾ ਸਾਡੇ ਵਿੱਚ ਸਿਲੈਕਸ਼ਨ ਸਿਸਟਮ ਸੀ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ, ਗੁਰੂ ਨਾਨਕ ਸਾਹਿਬ ਜੀ ਨੇ ਇੱਕ ਬਚਨ ਆਖਿਆ, ਇੱਕ ਛੋਟਾ ਜਿਹਾ ਦ੍ਰਿਸ਼ਟਾਂਤ ਦੇਣਾ ਚਾਹੁੰਦਾ, ਤੁਸੀਂ ਖਿਆਲ ਵਿੱਚ ਰੱਖੇ ਜੇ। ਜਪਜੀ ਸਾਹਿਬ ਦੀ ਬਾਣੀ ਵਿੱਚ ਚਾਰ ਪੌੜੀਆਂ ਸੁਣੇ ਦੀਆਂ ਨੇ, ਚਾਰ ਪੌੜੀਆਂ ਮੰਨਣ ਦੀਆਂ ਨੇ। ਉਹਨਾਂ ਦਾ ਜ਼ਿਕਰ ਹੈ ਵੀ ਸੁਣਨ ਨਾਲ ਇਹ ਕੁਝ ਹੋ ਜਾਏਗਾ, ਮੰਨਣ ਨਾਲ ਇਹ ਕੁਝ ਹੋ ਜਾਏਗਾ। ਪਰ ਕੋਈ ਬੰਦਾ ਇੱਕ ਗੱਲ ਪੁੱਛੇ ਵੀ ਕੀ ਸੁਣਨ ਨਾਲ ਹੋਵੇਗਾ, ਇਹ ਤਾਂ ਜ਼ਿਕਰ ਹੀ ਨਹੀਂ ਹੈ ਵੀ ਕੀ ਸੁਣਨ ਨਾਲ ਹੋਵੇਗਾ। ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਤਖਤ ਤਬਲ ਆਕਾਸ਼, ਕੀ ਸੁਣਨ ਨਾਲ ਹੋਵੇਗਾ। ਮੰਨੇ ਕੀ ਗਤ ਕਹੀ ਨਾ ਜਾਏ, ਅਗਲੀਆਂ ਪੌੜੀਆਂ ਨੇ, ਮੰਨਾ ਸੁਰਤ ਹੋਵੇ ਮਨ ਬੁੱਧ, ਮੰਨਾ ਮਾਰਗ ਠਾਕ ਨਾ ਪਾਏ, ਮੰਨਾ ਪਾਵੇ ਮੁੱਖ ਦੁਆਰ। ਪਰ ਕੀ ਮੰਨਣ ਦੇ ਨਾਲ, ਕੀ ਸੁਣਨ ਦੇ ਨਾਲ ਹੋਵੇਗਾ, ਇਹ ਜ਼ਿਕਰ ਨਹੀਂ ਹੈ ਵਿੱਚ। ਉਹਦਾ ਕਾਰਨ ਹੈ, ਹਜ਼ੂਰ ਨੇ ਫਿਰ ਕਿਰਪਾ ਕੀਤੀ, ਕਹਿਣ ਲੱਗੇ ਭਲਿਆ ਇੱਕ ਗੱਲ ਚੇਤਾ ਰੱਖੀ, ਬਾਕੀ ਸਾਰੀਆਂ ਗੱਲਾਂ ਮੈਂ ਤੇਰੀ ਮਰਜ਼ੀ ਦੀਆਂ ਕਰਕੇ ਚੱਲੀਆਂ। ਮੈਂ ਕਦੇ ਸਰੋਤੇ ਨੂੰ ਨਿਸ਼ਚਿਤ ਨਹੀਂ ਕੀਤਾ, ਸਰੋਤੇ ਜਿੰਨੇ ਮਰਜ਼ੀ ਆ ਸਕਦੇ ਨੇ, ਸਰੋਤਿਆਂ ਦੀ ਖੁੱਲ੍ਹਾ ਸੱਦਾ ਹੁੰਦਾ, ਨਿਸ਼ਚਿਤ ਬੁਲਾਰਾ ਹੁੰਦਾ, ਨਿਸ਼ਚਿਤ ਬੁਲਾਰਾ ਹੁੰਦਾ, ਬੁਲਾਰੇ ਚੁਣ ਕੇ ਬੁਲਾਏ ਜਾਂਦੇ ਨੇ। ਅਤੇ ਯਾਦ ਰੱਖਿਓ ਜੇ ਗੁਰੂ ਨੇ ਕਿੱਡੀ ਵੱਡੀ ਕਿਰਪਾ ਕੀਤੀ, ਕਹਿਣ ਲੱਗੇ ਪੁੱਤ ਮੈਂ ਸੁੰਡ ਵਾਲਾ ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇ ਚੌਂ ਮਰਨਾ ਕੋ ਸਾਂਝਾ, ਜਿਹੜਾ ਮਰਜ਼ੀ ਆਵੇ, ਪਰ ਇੱਕ ਗੱਲ ਚੇਤਾ ਰੱਖੀ, ਬੁਲਾਰਾ ਮੈਂ ਕਦੇ ਤੇਰੀ ਮਰਜ਼ੀ ਦਾ ਲਾ ਕੇ ਨਹੀਂ ਜਾਵਾਂਗਾ, ਬੁਲਾਰਾ ਮੈਂ ਆਪਣੀ ਮਰਜ਼ੀ ਦਾ ਚੁਣ ਕੇ ਤੈਨੂੰ ਦੇ ਕੇ ਜਾਵਾਂਗਾ। ਗੁਰੂ ਨਾਨਕ ਸਾਹਿਬ ਜੀ ਨੇ ਗੁਰੂ ਅੰਗਦ ਸਾਹਿਬ ਸਾਰਿਆਂ ਵਿੱਚੋਂ ਚੁਣ ਕੇ ਵੋਟਾਂ ਨਹੀਂ ਪੁਆਈਆਂ, ਬਲਕਿ ਚੁਣ ਕੇ ਸਾਰਿਆਂ ਵਿੱਚੋਂ ਸਿਲੈਕਟ ਕਰਕੇ ਗੁਰੂ ਅੰਗਦ ਸਾਹਿਬ ਨਿਸ਼ਚਿਤ ਕੀਤਾ। ਗੁਰੂ ਅੰਗਦ ਸਾਹਿਬ ਨੇ ਅੱਗੇ ਫਿਰ ਸਾਰਿਆਂ ਵਿੱਚੋਂ ਗੁਰੂ ਅਮਰਦਾਸ ਜੀ ਨੂੰ ਚੁਣ ਕੇ ਨਿਸ਼ਚਿਤ ਕੀਤਾ। ਇਹ ਸਿਲਸਿਲਾ ਅੱਗੇ ਤੱਕ ਚੱਲਦਾ ਚਲਾ ਗਿਆ। ਦਸਵੇਂ ਪਾਤਸ਼ਾਹ ਨੇ ਅੱਜ ਪੰਜਾਂ ਪਿਆਰਿਆਂ ਨੂੰ ਚੁਣਿਆ। ਯਾਦ ਰੱਖੋ ਜੇ, ਮੈਂ ਫਿਰ ਇੱਕ ਬੇਨਤੀ ਕਰਦੇ ਹਾਂ, ਉਹਨਾਂ ਨੇ ਵੋਟਾਂ ਦੇ ਰਾਹੀਂ ਨਹੀਂ ਚੁਣਿਆ, ਉਹਨਾਂ ਨੇ ਸਿਲੈਕਟ ਕੀਤੇ ਸਨ, ਸਿਲੈਕਸ਼ਨ ਹੋਈ ਸੀ, ਜਿਹੜੀ ਕੌਮ ਨੂੰ ਸਭ ਤੋਂ ਵੱਧ ਸਿਲੈਕਟ ਕਰਕੇ ਗੁਰੂ ਦੇ ਕੇ ਗਿਆ। ਹਜ਼ਰਤ ਈਸਾ ਨੇ ਕਦੇ ਕੁਝ ਸਿਲੈਕਟ ਕਰਕੇ ਸਾਨੂੰ ਨਹੀਂ ਦਿੱਤਾ, ਹਜ਼ਰਤ ਮੁਹੰਮਦ ਸਾਹਿਬ ਨੇ ਆਪਣਾ ਕੋਈ ਜਾਨਸ਼ੀਨ ਸਿਲੈਕਟ ਨਹੀਂ ਕੀਤਾ, ਬੁੱਧ ਧਰਮ ਦੇ ਵਿੱਚੋਂ ਕਿਸੇ ਨੇ ਆਪਣਾ ਜਾਨਸ਼ੀਨ ਸਿਲੈਕਟ ਨਹੀਂ ਕੀਤਾ। ਬਦਕਿਸਮਤੀ ਹੈ, ਜਿਹੜੀ ਕੌਮ ਦੇ ਕੋਲ ਇੰਨਾ ਵੱਡਾ ਸਿਲੈਕਸ਼ਨ ਦਾ ਖਜ਼ਾਨਾ ਹੋਵੇ, ਉਹ ਕੌਮ ਇਲੈਕਸ਼ਨ ਕਰਵਾ ਰਹੀ ਹੋਵੇ, ਉਹ ਸਿਲੈਕਸ਼ਨ ਨਾ ਕਰ ਰਹੀ ਹੋਵੇ, ਇਲੈਕਸ਼ਨ ਵਿੱਚ ਜਿੱਤੇ ਹੋਏ ਲੋਕ ਯਾਦ ਰੱਖਿਓ ਜੇ ਕਦੇ ਸੱਚ ਦੇ ਪਾਬੰਦੀ ਨਹੀਂ ਹੋਇਆ ਕਰਦੇ। ਜਿਹੜਾ ਸ਼ਰਾਬ ਦੀ ਬੋਤਲ ਪਿੱਛੇ ਜਿੱਤੇ ਹੈ, ਉਹ ਕੀ ਗੁਰਮਤ ਦੀ ਗੱਲ ਕਰੇਗਾ। ਜਿਹੜਾ ਕੇਸਾਂ ਦੀ ਬੇਅਦਬੀ ਕਰਕੇ ਜਿੱਤੇ ਹੈ, ਉਹ ਕੱਲ੍ਹ ਕੀ ਗੁਰਮਤ ਦੀ ਗੱਲ ਕਰੇਗਾ। ਦੂਜਾ, ਸਾਡੇ ਵਿਹੜੇ ਦੇ ਵਿੱਚ ਬਹੁਤੇ ਵੱਡੇ ਸਿੱਖੀ ਦਾ ਬਹੁਤਾ ਪ੍ਰਚਾਰ ਨਾ ਹੋਣ ਦੇਣ ਦਾ ਕਾਰਨ ਸਿੱਖੀ ਦੇ ਵਿੱਚੋਂ ਬਹੁਤੀ ਵੱਡੀ ਰੁਕਾਵਟ ਪ੍ਰਬੰਧਕੀ ਵੀਰਾਂ ਦੀ ਹੈ, ਜਿਹਨਾਂ ਨੂੰ ਆਪ ਗੁਰਮਤ ਦਾ ਪਤਾ ਨਹੀਂ, ਅਤੇ ਗੁਰਮਤ ਬੋਲਣ 'ਤੇ ਉਹ ਕਦੇ ਆਪਣੇ ਵੱਲੋਂ ਖੁੱਲ੍ਹੀ ਛੁੱਟੀ ਨਹੀਂ ਦਿੰਦੇ, ਪਾਬੰਦੀ ਲਾਉਂਦੇ ਨੇ, ਜਿਹਦਾ ਕਾਰਨ ਕੀ ਬਣਿਆ। ਬਹੁਤ ਥਾਵਾਂ 'ਤੇ ਤੁਸੀਂ ਖੱਡੇ ਤੋਂ ਲੈ ਕੇ ਉੱਤੇ ਜਥੇਦਾਰਾਂ ਤੱਕ ਦੇਖ ਲਓ, ਅਸੀਂ ਜਥੇਦਾਰਾਂ ਨੂੰ ਕੁਰਸੀ ਜਾਂਦੇ, ਤੁਸੀਂ ਇਹ ਨਹੀਂ ਕਰਦੇ। ਉਹ ਭਲਿਓ, ਇਹ ਤਾਂ ਸੋਚੋ ਵੀ ਜਿਹੜੇ ਜਥੇਦਾਰ ਜਿਨ੍ਹਾਂ ਨੇ ਚੁਣੇ ਨੇ, ਉਹਨਾਂ ਨੇ ਆਪਣੀ ਮਰਜ਼ੀ ਦੇ ਚੁਣੇ ਨੇ। ਪਹਿਲਾਂ ਉਸ ਇਲੈਕਸ਼ਨ ਨੂੰ ਹਟਾ ਕੇ ਉੱਥੇ ਸਿਲੈਕਸ਼ਨ ਪੈਦਾ ਕਰੋ, ਫਿਰ ਜਥੇਦਾਰ ਕਦੇ ਕੌਮ ਦੀ ਗੱਲ ਬੋਲਣਗੇ, ਫਿਰ ਉਹਨਾਂ ਵਿੱਚੋਂ ਹਰੀ ਸਿੰਘ ਲੜੂਆ ਪੈਦਾ ਹੋਵੇਗਾ, ਫਿਰ ਉਹਨਾਂ ਵਿੱਚੋਂ ਨਵਾਬ ਕਪੂਰ ਸਿੰਘ ਪੈਦਾ ਹੋਵੇਗਾ। ਪਹਿਲਾਂ ਹੀ ਆਪਣੇ ਜੀਵਨ ਵਿੱਚ ਪੂਰਾ ਕਰੀਏ, ਸਮੇਂ ਨੂੰ ਬਚਾਈਏ। ਦੂਜੀ ਸ਼੍ਰੇਣੀ ਸੀ ਪ੍ਰਬੰਧਕੀ ਸ਼੍ਰੇਣੀ। ਤੀਜੀ ਗੱਲ ਮੈਂ ਕਰਨੀ ਚਾਹੁੰਦਾ, ਤੀਜੀ ਗੱਲ ਸੀ ਸਭ ਤੋਂ ਵੱਡੀ ਜ਼ਿੰਮੇਵਾਰੀ ਸੰਗਤ ਦੀ।
ਤੁਸੀਂ ਕਦੇ ਵਿਚਾਰ ਕੇ ਦੇਖੋ, ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਦੇ ਘਰ ਇੱਕ ਬ੍ਰਾਹਮਣ ਆਇਆ, ਇੱਕ ਰਿਸ਼ਤਾ ਨਿਸ਼ਚਿਤ ਹੋ ਗਿਆ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਚੰਦੂ ਦੀ ਲੜਕੀ ਦੇ ਨਾਲ। ਉਹ ਲੈ ਕੇ ਸੁਨੇਹਾ ਵਾਪਸ ਦਿੱਲੀ ਗਿਆ। ਦਿੱਲੀ ਦੇ ਵਿੱਚ ਚੰਦੂ ਜਿਹੜਾ ਭਰੇ ਦਰਬਾਰ 'ਚ ਬੈਠਾ ਹੈ, ਅਤੇ ਜਾ ਕੇ ਬ੍ਰਾਹਮਣ ਬੜੇ ਮਾਣ ਨਾਲ ਕਹਿੰਦਾ ਵੀ ਚੰਦੂ ਜੀ, ਦੀਵਾਨ ਜੀ, ਤੁਸੀਂ ਯਾਦ ਕਰੋਗੇ ਵੀ ਕਦੇ ਮੈਨੂੰ ਲੜਕੀ ਦੇ ਰਿਸ਼ਤਾ ਕਰਨ ਵਾਸਤੇ ਆਖਿਆ ਸੀ? ਮੈਂ ਤੁਹਾਡਾ ਰਿਸ਼ਤਾ ਏਡੇ ਵੱਡੇ ਉੱਚੇ ਘਰਾਣੇ ਨਾਲ ਜੋੜ ਆਇਆ, ਅਤੇ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਕਹਿਣ ਲੱਗੇ ਕਿਹਦੇ ਨਾਲ ਜੋੜ ਕੇ ਆਇਆ? ਕਹਿਣ ਲੱਗੇ ਤੁਹਾਡੀ ਲੜਕੀ ਦਾ ਰਿਸ਼ਤਾ ਮੈਂ ਗੁਰੂ ਅਰਜਨ ਪਾਤਸ਼ਾਹ ਦੇ ਪੁੱਤਰ ਗੁਰੂ ਹਰਗੋਬਿੰਦ ਸਾਹਿਬ ਨਾਲ ਜੋੜ ਕੇ ਆਇਆ। ਚੰਦੂ ਕਲਪ ਗਿਆ, ਮੱਥੇ 'ਤੇ ਤਿਊੜੀਆਂ ਪਈਆਂ। ਕਹਿਣ ਲੱਗਿਆ, ਭਲਿਆ, ਜਿਹਨੂੰ ਤੂੰ ਬਹੁਤ ਵੱਡਾ ਉੱਚਾ ਖਾਨਦਾਨ ਕਹਿੰਦਾ, ਜਿਹਦੇ ਨਾਲ ਤੂੰ ਮੇਰਾ ਰਿਸ਼ਤਾ ਕਰਕੇ ਆਇਆ, ਜਿਹਨੇ ਮੇਰਾ ਕੁੜਮ ਬਣਨਾ, ਪਰ ਉਹਦਾ ਬਾਪ ਤਾਂ ਘੁੰਗੜੀਆਂ ਵੇਚਦਾ ਸੀ, ਤੂੰ ਕਿੱਡੇ ਕੁ ਵੱਡੇ ਖਾਨਦਾਨ ਨਾਲ ਮੇਰਾ ਰਿਸ਼ਤਾ ਕਰਕੇ ਆਇਆ? ਉਹਨੇ ਬਚਨ ਆਖਿਆ ਸੀ। ਕਹਿਣ ਲੱਗੇ, ਤੂੰ ਸੱਚ ਕਰਕੇ ਜਾਣੀ ਚਵਾਰੇ ਦੀ ਇੱਟ ਗੰਦੀ ਬੋਲੀ ਨੂੰ ਲਾਇਆ। ਉਸੇ ਵੇਲੇ ਦਿੱਲੀ ਦੀ ਸੰਗਤ ਨੇ ਜ਼ਬਾਨ ਵਿੱਚੋਂ ਗੱਲ ਸੁਣੀ, ਅਤੇ ਇਕਾਂਤ ਵਿੱਚ ਜਾ ਕੇ ਆਪਣੇ ਗੁਰੂ ਘਰ ਜਾਂ ਉਸ ਵੇਲੇ ਜੋ ਸਾਧਨ ਸੀ ਉਹਦੇ ਵਿੱਚ ਇਕੱਠੇ ਹੋ ਕੇ ਇੱਕ ਫੈਸਲਾ ਕੀਤਾ। ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਨੂੰ ਇੱਕ ਚਿੱਠੀ ਲਿਖੀ, ਆਪ ਚਵਾਰਾ ਬਣਿਓ ਪਾਪੀ, ਗੁਰ ਦਾ ਘਰ ਉਹਨੇ ਮੋਰੀ ਥਾਪੀ। ਆਪ ਪਾਪੀ ਚਵਾਰਾ ਬਣ ਗਿਆ, ਗੁਰੂ ਦਾ ਘਰ ਉਹਨੇ ਮੋਰੀ ਬਣਾ ਦਿੱਤਾ, ਗੰਦੀ ਮੋਰੀ ਬਣਾ ਦਿੱਤਾ। ਉਹ ਸਭ ਤੋਂ ਵੱਡਾ ਗੁਰੂ ਨਾਨਕ ਕਹਿ ਕੇ ਨਮਸਕਾਰ ਕਰਨ ਵਾਲਿਓ, ਇੱਕ ਮਨ ਪੁਰਖ ਧਿਆਏ ਵਰਦਾਤਾ, ਸੰਤ ਸਾਹਰ ਤਰਾ ਵਿਗਿਆਤਾ, ਤਾਸ ਚਰਨ ਹਿਰਦੈ ਵਸਾਵਲ ਤੋਂ ਪਰਮ ਗੁਰੂ ਨਾਨਕ ਗੁਰ ਗਾਵੋ। ਉਹ ਸਭ ਤੋਂ ਵੱਡੇ ਗੁਰੂ ਦੇ ਗੁਣ ਗਾਉਣ ਵਾਲਿਓ, ਤੁਹਾਡੇ ਘਰ ਨੂੰ ਉਹਨੇ ਗੰਦੀ ਮੋਰੀ ਕਹਿ ਦਿੱਤਾ। ਯਾਦ ਰੱਖੋ ਜੇ ਗੁਰੂ ਅਰਜਨ ਪਾਤਸ਼ਾਹ ਜੀ ਨੇ ਬ੍ਰਾਹਮਣ ਦਾ ਲਿਆਂਦਾ ਹੋਇਆ ਸ਼ਗਨ ਵਾਪਸ ਮੋੜ ਦਿੱਤਾ। ਕਹਿਣ ਲੱਗੇ, ਸੰਗਤ ਦਾ ਹੁਕਮ ਨਹੀਂ ਹੈ ਅਤੇ ਮੈਂ ਉਹ ਰਿਸ਼ਤਾ ਨਹੀਂ ਲੈ ਸਕਦਾ। ਜਿੱਥੇ ਸੰਗਤ ਦਾ ਹੁਕਮ ਨਾ ਹੋਵੇ, ਸੰਗਤ ਦੀ ਪ੍ਰਵਾਨਗੀ ਨਾ ਹੋਵੇ, ਮੈਂ ਉਹ ਕਦੇ ਕੰਮ ਨਹੀਂ ਕਰ ਸਕਦਾ। ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਦਾਦੂ ਪੀਰ ਦੀ ਸਮਾਧ ਨੂੰ ਹਾਲਾਂਕਿ ਹਜ਼ੂਰ ਨੇ ਸਿਰ ਨਹੀਂ ਸੀ ਝੁਕਾਇਆ, ਕੇਵਲ ਤੀਰ ਦੀ ਨਮਸਕਾਰ ਕੀਤੀ ਸੀ। ਗੁਰੂ ਦੀ ਵੀ ਬਾਂਹ ਪਕੜ ਕੇ ਇੱਕ ਬਚਨ ਕਹਿ ਦਿੱਤਾ ਵੀ ਤੁਸੀਂ ਸਾਨੂੰ ਕੁਝ ਹੋਰ ਕਹਿੰਦੇ ਅਤੇ ਆਪ ਕੁਝ ਹੋਰ ਕਰਦੇ ਹੋ। ਗੁਰੂ ਗੋਬਿੰਦ ਸਿੰਘ ਨੇ ਵੀ ਉਸ ਵੇਲੇ ਸੰਗਤ ਦੇ ਕਟਹਿਰੇ ਵਿੱਚ ਖਲੋ ਕੇ ਇਸ ਗੱਲ ਨੂੰ ਪ੍ਰਵਾਨ ਕਰ ਲਿਆ ਸੀ। ਜੋ ਸੰਗਤ ਕਵੇਗੀ ਉਹ ਪ੍ਰਵਾਨ ਹੋਵੇਗਾ। ਕਦੇ ਵਕਤ ਸੀ, ਪੜ੍ਹ ਕੇ ਦੇਖੋ, ਸਾਹ ਅਜਮੇਰ ਸਿੰਘ ਦੀ ਲਿਖੀ ਕਿਤਾਬ ਗਦਰੀ ਬਾਬੇ, ਉਹਦੇ ਵਿੱਚ ਉਹਨਾਂ ਜ਼ਿਕਰ ਕੀਤਾ ਹੈ ਕਿਸੇ ਵੇਲੇ 1919 ਦੇ ਵਿੱਚ ਜਦੋਂ ਜਨਰਲ ਅਡਵਾਇਰ ਨੇ ਉਹਨਾਂ ਗੋਲੀਆਂ ਚਲਾਈਆਂ, ਜਲ੍ਹਿਆਂ ਵਾਲੇ ਬਾਗ ਦਾ ਸਾਕਾ ਵਰਤਿਆ, ਤਾਂ ਕੁਝ ਸਮੇਂ ਤੋਂ ਬਾਅਦ ਉਹਨੂੰ ਮਈ ਦੇ ਮਹੀਨੇ ਅਤੇ ਉਸ ਵੇਲੇ ਦੇ ਕੁਝ ਸਿੱਖ ਪ੍ਰਮੁੱਖ ਲੀਡਰ ਸਾਹ ਗੁਰਦਿਆਲ ਸਿੰਘ, ਸਰਦਾਰ ਗੋਪਾਲ ਸਿੰਘ, ਉਸ ਵੇਲੇ ਸਾਹ ਰੂੜ ਸਿੰਘ, ਅਤੇ ਇਹਨਾਂ ਨੇ ਕੁਝ ਬੰਦਿਆਂ ਨੇ ਇਕੱਠੇ ਹੋ ਕੇ ਇੱਕ ਮਾਣ ਪੱਤਰ ਜਨਰਲ ਅਡਵਾਇਰ ਨੂੰ ਦਿੱਤਾ, ਮਾਈਕਲ ਅਡਵਾਇਰ ਨੂੰ ਦਿੱਤਾ। ਜਦੋਂ ਉਹ ਪੱਤਰ ਦਿੱਤਾ ਤੇ ਉਸੇ ਵੇਲੇ ਸਿੱਖ ਸੰਗਤਾਂ ਨੇ ਜੁਲਾਈ ਦੇ ਮਹੀਨੇ ਇਹ ਫੈਸਲਾ ਕੀਤਾ ਵੀ ਇਹਨਾਂ ਦੇ ਨਾਂ ਨਾਲ ਭਾਈ ਸ਼ਬਦ, ਸਰਦਾਰ ਸ਼ਬਦ ਨਾ ਵਰਤਿਆ ਜਾਵੇ, ਕਿਉਂਕਿ ਇਹਨੇ ਵਕਤੀ ਹਾਕਮਾਂ ਦੀ ਚਾਕਰੀ ਕੀਤੀ ਹੈ, ਸੱਚ ਨੂੰ ਸੱਚ ਨਹੀਂ ਰਹਿਣ ਦਿੱਤਾ। ਯਾਦ ਰੱਖਿਆ ਜੇ ਸਿੱਖ ਸੰਗਤਾਂ ਨੇ ਫੈਸਲਾ ਕੀਤਾ, ਅਚਾਨਕ 9 ਜੁਲਾਈ ਉਸ ਵੇਲੇ 1919 ਦੇ ਵਿੱਚ 1920 ਦੇ ਵਿੱਚ ਅਚਾਨਕ ਕਿਸੇ ਨਾਲ ਸਾਹ ਗੁਰਬਖਸ਼ ਸਿੰਘ ਦੇ ਨਾਂ ਨਾਲ ਸਰਦਾਰ ਸ਼ਬਦ ਛਪ ਗਿਆ। ਉਸ ਵੇਲੇ ਦੀ ਅਕਾਲੀ ਪੱਤਰਕਾਰ ਨੇ ਦੂਜੇ ਦਿਨ ਸੰਗਤਾਂ ਦੇ ਕਟਹਿਰੇ ਵਿੱਚ ਖਲੋ ਕੇ ਖਿਮਾ ਮੰਗੀ ਸੀ, ਅਤੇ ਪੇਪਰਾਂ 'ਚ ਛਪੀਆਂ ਹੋਈਆਂ ਖਿਮਾ ਜਾਂ ਉਸ ਵੇਲੇ ਦੇ ਮਾਫ਼ੀਨਾਮੇ ਅੱਜ ਵੀ ਸਾਡੇ ਇਤਿਹਾਸ ਦਾ ਅੰਗ ਨੇ। ਸਿੱਖ ਸੰਗਤ ਵਿੱਚ ਏਡੀ ਵੱਡੀ ਜੁੱਟ ਹੁੰਦੀ ਸੀ, ਅੱਜ ਸ਼ਹੀਦ ਸੰਗਤ ਹੈ ਜਿਹੜੀ ਉਹ ਆਪਣਾ ਫਰਜ਼ ਨਹੀਂ ਨਿਭਾ ਰਹੀ। ਸੰਗਤ ਨੂੰ ਕੋਈ ਫਿਕਰ ਨਹੀਂ ਹੈ ਇੱਥੇ ਪ੍ਰਬੰਧ ਕਿਹੋ ਜਿਹਾ, ਸੰਗਤ ਨੂੰ ਕੋਈ ਫਿਕਰ ਨਹੀਂ ਹੈ ਇੱਥੇ ਪ੍ਰਚਾਰਕ ਕਿਹੋ ਜਿਹਾ, ਸਿੱਖ ਸੰਗਤ ਨੂੰ ਕੋਈ ਫਿਕਰ ਨਹੀਂ ਹੈ ਸਿੱਖੀ ਦੇ ਸਿਧਾਂਤ ਕੀ ਨੇ, ਸਿੱਖ ਸੰਗਤ ਨੂੰ ਕੋਈ ਫਿਕਰ ਨਹੀਂ ਹੈ ਅੱਜ ਅਸੀਂ ਆਪਣੀ ਕੌਮ ਨੂੰ ਕਿੱਥੇ ਤੱਕ ਲੈ ਕੇ ਜਾਣਾ, ਸਾਡੇ ਬੱਚਿਆਂ ਦਾ ਕੀ ਹਾਲ ਹੈ। ਅੱਜ ਦੀ ਸੰਗਤ ਨੂੰ ਇਸ ਗੱਲ ਦਾ ਭਰਮ ਹੈ, ਉਹ ਕਿਸੇ ਨਾ ਕਿਸੇ ਡੇਰੇ ਨਾਲ, ਕਿਸੇ ਨਾ ਕਿਸੇ ਮਨੁੱਖ ਦੇ ਨਾਲ ਜੁੜ ਕੇ ਸੱਚ ਦੀ ਜਿਹੜੀ ਗੁਰੂ ਵਾਲੀ ਬਾਤ ਹੈ ਉਹਨੂੰ ਅਧੂਰੀ ਛੱਡ ਕੇ ਆਪਸ ਵਿੱਚ ਹੀ ਭਟਕਣਾ 'ਚ ਪਈ ਹੋਈ ਹੈ। ਸੰਗਤ ਨੇ ਆਪਣਾ ਫਰਜ਼ ਨਹੀਂ ਨਿਭਾਇਆ। ਮੈਂ ਅਗਲੇਰੀਆਂ ਗੱਲਾਂ 'ਚ ਕਾਫੀ ਸਾਂਝੀਆਂ ਕਰਨੀਆਂ ਚਾਹੁੰਦੇ। ਉਸ ਤੋਂ ਅਗਲਾ ਜਿਹੜਾ ਕਰਮ ਸੀ ਜਿਹਦੇ ਕਾਰਨ ਅੱਜ ਸਿੱਖੀ ਜਿਹੜੀ ਹੈ ਉਹਨਾਂ ਅਸੂਲਾਂ ਨੂੰ ਲੈ ਕੇ ਉਹ ਸਿਖਰਾਂ ਤੱਕ ਨਹੀਂ ਪਹੁੰਚ ਸਕੀ, ਉਹਦਾ ਕਾਰਨ ਹੈ। ਉਹਦੇ ਵਿੱਚੋਂ ਅਗਲਾ ਜਿਹੜਾ ਖਾਸ ਕਾਰਨ ਹੈ ਉਹ ਯਾਦ ਰੱਖੋ ਜੇ ਘਰ ਵਿੱਚ ਮਾਤਾ ਪਿਤਾ ਦਾ ਹੈ, ਮਾਤਾ ਪਿਤਾ ਦੇ ਘਰ ਵਿੱਚ ਮਾਤਾ ਪਿਤਾ
ਕਦੇ ਵੀ ਇਸ ਗੱਲ ਦਾ ਆਪਣੇ ਮਨ ਵਿੱਚ ਭਰਮ ਨਹੀਂ, ਆਪਣੇ ਮਨ ਵਿੱਚ ਪਿਆਰ ਨਹੀਂ ਜਗਾਉਂਦੇ, ਮੈਂ ਆਪਣੇ ਬੱਚੇ ਨੂੰ ਇੰਗਲਿਸ਼ ਸਿਖਾਵਾਂ, ਮੈਂ ਆਪਣੇ ਬੱਚੇ ਨੂੰ ਡਾਕਟਰ ਬਣਾਵਾਂ, ਮੈਂ ਆਪਣੇ ਬੱਚੇ ਨੂੰ ਉੱਚ ਅਹੁਦੇ 'ਤੇ ਪਹੁੰਚਾਵਾਂ, ਪਰ ਮਾਂ ਕਦੇ ਵੀ ਨਹੀਂ ਸੋਚਦੀ ਮੈਂ ਆਪਣੇ ਬੱਚੇ ਨੂੰ ਮੂਲ ਮੰਤਰ ਸਿਖਾਵਾਂ, ਮੈਂ ਆਪਣੇ ਬੱਚੇ ਨੂੰ ਗੁਰਮਤਿ ਸਿਖਾਵਾਂ। ਅਸੀਂ ਕਹਿ ਦਿੰਦੇ ਵੀ ਆਰ ਐੱਸ ਐੱਸ ਦੀਆਂ ਗੱਲਾਂ ਨੇ, ਕੋਈ ਮਾਂ ਨੂੰ ਤਾਂ ਨਹੀਂ ਨਾ ਰੋਕਦੀ ਆਰ ਐੱਸ ਐੱਸ, ਕਿਸੇ ਪਿਤਾ ਨੂੰ ਤਾਂ ਨਹੀਂ ਨਾ ਰੋਕਦਾ ਆਰ ਐੱਸ ਐੱਸ ਵਾਲੇ, ਉਹ ਤਾਂ ਆਪਣਾ ਫਰਜ਼ ਨਿਭਾ ਸਕਦੇ ਨੇ। ਜਦੋਂ ਗੱਡੀ 'ਚ ਬੱਚੇ ਨੂੰ ਲੈ ਕੇ ਸਿਰਫ ਤੁਸੀਂ ਸਕੂਲ ਤੱਕ ਵੀ ਛੱਡਣ ਜਾਂਦੇ ਹੋ ਨਾ, ਇਮਾਨਦਾਰੀ ਵਰਤੋ ਅਤੇ ਆਪਣੇ ਬੱਚਿਆਂ ਨੂੰ ਦਸਾਂ ਪਾਤਸ਼ਾਹੀਆਂ ਦੇ ਨਾਮ ਸਿਖਾ ਸਕਦੇ ਹੋ। ਅੱਜ ਦੀ ਮਾਂ ਦੇ ਕੋਲ ਵਕਤ ਨਹੀਂ ਹੈ, ਅੱਜ ਦੇ ਪਿਤਾ ਕੋਲ ਵਕਤ ਨਹੀਂ ਹੈ, ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਬਚਨਾਂ ਦੇ ਮੁਤਾਬਕ ਆਪਣੇ ਜੀਵਨ ਦੀ ਘਾਲਣਾ ਨਹੀਂ ਘਾਲਦਾ, ਜਿਹਦੇ ਕਾਰਨ ਸਾਡੇ ਕੋਲ ਗੁਰੂ ਪੂਰਾ ਹੋਣ ਦੇ ਬਾਵਜੂਦ ਵੀ ਅੱਜ ਸਿੱਖੀ ਜਿਹੜੀ ਉਹ ਸਿਖਰਾਂ ਨੂੰ ਨਹੀਂ ਛੂ ਰਹੀ। ਉਸ ਤੋਂ ਅਗਲੀ ਗੱਲ ਸਾਂਝੀ ਕਰਨੀ ਚਾਹੁੰਦੇ, ਸਾਡੇ ਆਮ ਜ਼ਿੰਦਗੀ ਦੇ ਵਿੱਚ ਜੀਵਨ ਕੁਝ ਹੋਰ ਹੈ ਅਤੇ ਗੁਰੂ ਦਾ ਉਪਦੇਸ਼ ਕੁਝ ਹੋਰ ਹੈ। ਜਿਵੇਂ ਪੁਰਾਣੇ ਸਮੇਂ ਦੇ ਵਿੱਚ ਬੜਾ ਇਤਫਾਕ ਸੀ, ਕਿਸੇ ਵੇਲੇ ਦੇ ਲਿਖੇ ਹੋਏ ਪ੍ਰਾਚੀਨ ਪੰਥ ਪ੍ਰਕਾਸ਼ ਦੇ ਬੋਲਦੇ ਬੜੇ ਪਿਆਰੇ, ਉਹਨਾਂ ਬੜਾ ਪਿਆਰਾ ਜ਼ਿਕਰ ਕੀਤਾ, ਕਹਿਣ ਲੱਗੇ ਇਹ ਹਮੇਸ਼ਾ ਆਪਣੇ ਆਪ ਵਿੱਚ ਜਾਤ ਪਾਤ ਅਰ ਕਿਰਿਆ ਨਾਮ, ਜਿਤਨੇ ਵੀ ਇਹਨਾਂ ਦੇ ਵਿੱਚ ਜਾਤ ਪਾਤ ਅਤੇ ਕਿਰਤਕਾਰ ਦਾ ਕਰਮ ਸੀ, ਸੋ ਤਜ ਦੇ ਸਗਲ ਤਮਾਮ, ਕਹਿਣ ਲੱਗੇ ਉਹ ਸਾਰੀਆਂ ਪਿਛਲੀਆਂ ਗੱਲਾਂ ਨੂੰ ਛੱਡ ਦਿੰਦੇ ਸਨ, ਬਣੇ ਰਹੇ ਆਪਸ ਮੇਂ ਬਰਾਦਰ, ਸਿੱਖ ਸਿੱਖ ਤੋਂ ਦੇਵਤ ਆਦਰ, ਕਹਿਣ ਲੱਗੇ ਆਪਸ ਵਿੱਚ ਹੀ ਸਕੇ ਭਰਾਵਾਂ ਦੀ ਤਰ੍ਹਾਂ ਰਹਿੰਦੇ ਨੇ ਅਤੇ ਇੱਕ ਦੂਜੇ ਨੂੰ ਆਦਰ ਦਿੰਦੇ ਨੇ, ਇੱਕ ਦੂਜੇ ਦਾ ਮਾਣ ਵਡਿਆਈ ਕਰਦੇ ਨੇ। ਅੱਜ ਜਾਤ ਬਰਾਦਰੀਆਂ ਦੇ ਨਾਂ ਦੇ ਉੱਤੇ ਅਸੀਂ ਗੁਰਦੁਆਰੇ ਬਣਾ ਲਏ, ਅਸੀਂ ਆਪਣੇ ਆਪ ਨੂੰ ਵੰਡ ਲਿਆ, ਜਿਹਦੇ ਕਾਰਨ ਜਿਹੜਾ ਗੁਰੂ ਕਹਿੰਦਾ ਸੀ ਜਾਤ ਕਾ ਗਰਭ ਨਾ ਕਰ ਮੂਰਖ ਗਵਾਰਾ, ਉਸੇ ਗੁਰੂ ਦੇ ਉਪਦੇਸ਼ ਨੂੰ ਲੈ ਕੇ ਅੱਜ ਅਸੀਂ ਇਹੋ ਜਿਹੇ ਕਾਰਜ ਕਰ ਲਏ। ਅਗਲਾ ਮੈਂ ਬਚਨ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ, ਸਿੱਖ ਸੰਗਤ ਵਿੱਚ ਇੱਕ ਇਹ ਵੀ ਅਵੇਸਲਾਪਣ ਆ ਗਿਆ, ਸਾਡੇ ਵਿੱਚੋਂ ਜਿਹੜੇ ਸਾਡੇ ਵਰਗੇ ਲੋਟੂ ਸਨ ਉਹਨਾਂ ਨੇ ਇੱਕ ਕਰਮ ਬਣਾ ਲਿਆ, ਕਦੇ ਦੁੱਖ ਭੰਜਨੀ ਗੁਟਕਾ ਬਣਾ ਦਿੰਦੇ ਨੇ, ਕਦੇ ਗੁਰੂ ਗ੍ਰੰਥ ਸਾਹਿਬ ਦੀਆਂ ਲੜੀਆਂ ਲਾ ਦਿੰਦੇ ਨੇ। ਅਸੀਂ ਬਾਣੀ ਤਾਂ ਪੜ੍ਹਦੇ ਹਾਂ, ਪਰ ਯਾਦ ਰੱਖੋ ਜੇ ਜਿਵੇਂ ਬਾਣੀ ਪੁਰਾਤਨ ਗੁਰੂ ਕੇ ਸਿੱਖ ਪੜ੍ਹਦੇ ਸਨ, ਉਵੇਂ ਅੱਜ ਦਾ ਸਿੱਖ ਉਹ ਬਾਣੀ ਨਹੀਂ ਪੜ੍ਹਦਾ। ਕਦੇ ਵਿਚਾਰ ਕੇ ਦੇਖੋ, ਮਿਸਟਰ ਟਰੰਪ ਨੇ ਕਦੇ ਟੀਕਾ ਲਿਖਿਆ, ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਦੀ ਉਲੰਘਣਾ ਕੀਤੀ, ਇਤਿਹਾਸ ਮੇਲਾ ਕੀਤਾ, ਸਮਾਂ ਪਾ ਕੇ ਗਿਆਨੀ ਦਿੱਤ ਸਿੰਘ ਅਤੇ ਪ੍ਰੋਫੈਸਰ ਗੁਰਮੁਖ ਸਿੰਘ ਵਰਗਿਆਂ ਨੇ ਮਿਸਟਰ ਮੈਕਾਰਫ ਨਾਲ ਗੱਲ ਕੀਤੀ, ਉਹਨੇ ਦੁਬਾਰੇ ਟੀਕਾ ਲਿਖਿਆ। ਯਾਦ ਰੱਖਿਓ ਜੇ ਗੋਰੇ ਦਾ ਜਵਾਬ ਇੱਕ ਗੋਰੇ ਨੇ ਦਿੱਤਾ ਹੋਇਆ, ਜਿਹੜਾ ਮਿਸਟਰ ਮੈਕਾਰਫ ਦਾ ਟੀਕਾ ਨਾ ਹੁੰਦਾ ਤੇ ਅੱਜ ਇਤਿਹਾਸ ਦੇ ਪੰਨੇ ਹੋਰ ਵੀ ਵੇਲੇ ਹੋਣੇ ਸਨ। ਅੱਜ ਦਾ ਜਿਹੜਾ ਮਨੁੱਖ ਹੈ ਉਹ ਇਸ ਗੱਲ ਨੂੰ ਵਿਚਾਰ ਨਹੀਂ ਕਰਦੇ ਆ, ਕਿਤੇ ਕਿੱਡੇ ਉਹ ਗੁਰੂ ਕੇ ਸਿੱਖ ਹੋਣਗੇ, ਕਿੱਡੀਆਂ ਸੁੱਚੀਆਂ ਕਲਮਾਂ ਹੋਣਗੀਆਂ। ਪ੍ਰੋਫੈਸਰ ਸਾਹਿਬ ਸਿੰਘ ਵਰਗੇ ਹਿੰਦੂ ਘਰਾਣੇ ਵਿੱਚੋਂ ਆ ਕੇ ਸਿੱਖ ਧਰਮ ਦੇ ਵਿੱਚ ਇਹੋ ਜਿਹਾ ਮਹਾਨ ਕਾਰਜ ਕਰਗੇ ਜਿਹਨੂੰ ਅੱਜ ਨਮਸਕਾਰ ਕਰਨੀ ਬਣਦੀ ਹੈ, ਭਾਈ ਕਾਹਨ ਸਿੰਘ ਨਾਭਾ ਦੇ ਪਿਤਾ ਵਰਗਿਆਂ ਨੂੰ, ਭਾਈ ਨਰੈਣ ਸਿੰਘ ਵਰਗਿਆਂ ਨੂੰ, ਟੋਟਲੀ ਗੁਰੂ ਗ੍ਰੰਥ ਸਾਹਿਬ ਮੂੰਹ ਜ਼ਬਾਨੀ ਯਾਦ, ਗਿਆਨੀ ਪ੍ਰਤਾਪ ਸਿੰਘ ਵਰਗਿਆਂ ਨੂੰ ਗੁਰੂ ਗ੍ਰੰਥ ਸਾਹਿਬ ਮੂੰਹ ਜ਼ਬਾਨੀ ਯਾਦ। ਉਹਨਾਂ ਸਿੱਖਾਂ ਵੱਲ ਵੇਖ ਕੇ ਦੇਖੀਏ ਜਿਹੜੇ ਸਿੱਖਾਂ ਦੇ ਵਿੱਚ ਇੰਨਾ ਜ਼ਿਆਦਾ ਤਾਕਤ ਰੱਬ ਨੇ ਬਖਸ਼ਿਸ਼ ਕੀਤੀ ਸੀ ਅਤੇ ਆਪਣਾ ਜੀਵਨ ਇੰਨਾ ਕੁ ਸਮਰਪਿਤ ਸੀ। ਪ੍ਰੋਫੈਸਰ ਸਾਹਿਬ ਸਿੰਘ ਹੋਰਾਂ ਦੀ ਦੋਹਤਰੀ ਉਹਨਾਂ ਨੂੰ ਲੰਬੇ ਸਮੇਂ ਤੋਂ ਬਾਅਦ ਮਿਲਣ ਆਈ, ਬੂਹਾ ਖੜਕਾਇਆ, ਅੰਦਰ ਕਮਰੇ ਦੀ ਆਈ ਅਤੇ ਮਿਲੀ, ਇੱਕ ਪਲ ਮਿਲੀ, ਕਹਿਣ ਲੱਗੇ ਬੇਟੇ ਠੀਕ ਹੈ, ਕਹਿਣ ਲੱਗੇ ਠੀਕ ਹੈ, ਮੈਂ ਬੜੇ ਲੰਬੇ ਸਮੇਂ ਤੋਂ ਬਾਅਦ ਤੁਹਾਨੂੰ ਮਿਲਣ ਆਈ ਹੈ, ਕਹਿਣ ਲੱਗੇ ਤੂੰ ਠੀਕ ਹੈ ਨਾ, ਕਹਿਣ ਲੱਗੇ ਠੀਕ ਹੈ, ਮੈਂ ਵੀ ਠੀਕ ਹੈ, ਜਾ ਪੁੱਤ ਤੂੰ ਆਪਣੇ ਕੰਮ ਕਰ, ਮੈਨੂੰ ਲਿਖਣ ਦੇ, ਮੇਰੇ ਕੋਲ ਵਕਤ ਨਹੀਂ, ਮੇਰੀ ਉਮਰ ਛੋਟੀ ਹੈ, ਮੇਰੇ ਕੋਲ ਇੰਨਾ ਵਕਤ ਨਹੀਂ ਹੈ। ਆਪਣੀ ਦੋਹਤਰੀ ਨੂੰ ਭੇਜ ਦਿੱਤਾ, ਦੋਹਤਰੀ ਘਰ ਆ ਕੇ ਰੋ ਕੇ ਬਾਕੀਆਂ ਦੇ ਕੋਲ ਘਰ ਵਾਪਸ ਚਲੇਗੀ। ਕਈ ਮਹੀਨਿਆਂ ਬਾਅਦ ਜਦੋਂ ਆਪਣੀ ਲਿਖਤ ਪੂਰੀ ਕਰ ਲਈ, ਪ੍ਰੋਫੈਸਰ ਸਾਹਿਬ ਜੀ ਨੇ ਇੱਕ ਚਿੱਠੀ ਲਿਖੀ, ਧੀਏ ਮੈਨੂੰ ਦੋਹਤਰੀ ਤਾਂ ਤੂੰ ਅੱਜ ਵੀ ਪਿਆਰੀ ਹੈ, ਪਰ ਮੈਂ ਗੁਰੂ ਦੇ ਪੁੱਤਰਾਂ ਦੀਆਂ ਗੱਲਾਂ ਲਿਖ ਰਿਹਾ ਸਾਂ, ਮੈਂ ਗੁਰੂ ਗ੍ਰੰਥ ਸਾਹਿਬ ਦੀਆਂ ਬਾਤਾਂ ਲਿਖ ਰਿਹਾ ਸਾਂ, ਮੈਨੂੰ ਆਪਣੀ ਦੋਹਤਰੀ ਤੋਂ ਵੱਧ ਸਿੱਖੀ ਨਾਲ ਪਿਆਰ ਹੈ, ਮੈਂ ਉਹ ਸਮਾਂ ਤੈਨੂੰ ਨਹੀਂ ਸੀ ਦੇਣਾ ਚਾਹੁੰਦਾ ਧੀਏ, ਅੱਜ ਮੈਂ ਤੈਨੂੰ ਚਿੱਠੀ ਲਿਖ ਕੇ ਖਿਮਾ ਮੰਗ ਲੈਣਾ, ਪਰ ਉਹ ਮੈਂ ਆਪਣੀ ਕੌਮ ਦਾ ਸਮਾਂ ਆਪਣੀ ਕੌਮ ਨੂੰ ਦੇਣਾ ਚਾਹੁੰਦਾ ਸਾਂ। ਸੋਚ ਕੇ ਦੇਖੋ ਪ੍ਰੋਫੈਸਰ ਸਾਹਿਬ ਸਿੰਘ ਵਰਗਿਆਂ ਦੀਆਂ ਲਿਖਤਾਂ, ਉਹਨਾਂ ਨੇ ਆਪਣੇ ਜੀਵਨ ਕਾਲ ਵਿੱਚ ਇੱਕ ਰੁਪਈਆ ਕੋਲ ਨਹੀਂ ਹੈ, ਆਪਣੇ ਪੁੱਤ ਦੀ ਬਰਾਤ 'ਤੇ ਨਹੀਂ ਜਾ ਸਕੇ, ਪੁੱਤ ਨੂੰ ਕਹਿ ਦਿੱਤਾ ਪੁੱਤ ਮੈਂ ਬਾਕੀਆਂ ਦੀਆਂ ਬਰਾਤਾਂ ਜਾ ਹੀ ਆਇਆ,
ਦੂਜਾ ਕੱਲਾ ਹੀ ਵਿਆਹ ਲਿਆ, ਉਹਦਾ ਪੁੱਤ ਬੱਸ ਤੇ ਬੈਠ ਕੇ ਆਪਣਾ ਵਿਆਹ ਕਰਵਾ ਕੇ ਲੈ ਕੇ ਆ ਗਿਆ। ਜਿਹਦਾ ਬਾਪ ਆਪਣੇ ਪੁੱਤ ਦੀ ਬਰਾਤ ਵਿੱਚ ਸ਼ਾਮਿਲ ਨਾ ਹੋ ਸਕਿਆ ਹੋਵੇ, ਉਹਨਾਂ ਵਿਦਵਾਨਾਂ ਦੀਆਂ ਲਿਖਤਾਂ ਪੜ੍ਹ ਕੇ ਦੇਖੋ, ਤੈਨੂੰ ਪਤਾ ਲੱਗੇਗਾ ਜੀਵਨ ਕੀ ਕੁਝ ਹੁੰਦਾ। ਮੈਂ ਬੇਨਤੀ ਕਰ ਰਿਹਾ ਸਾਂ, ਜਦੋਂ ਡਾਕਟਰੇਟ ਦੀ ਡਿਗਰੀ ਮਿਲੀ, ਉਧਰ ਪੈਰੀ ਚੱਪਲਾਂ ਪਾ ਕੇ ਪਜਾਮਾ ਕਮੀਜ਼ ਪਾ ਕੇ ਲੋਕਾਂ ਨੂੰ ਪਹਿਚਾਣ ਵੀ ਨਹੀਂ ਸੀ ਸਾਹਿਬ ਸਿੰਘ ਹੋਵੇਗਾ, ਪੈਰੀ ਚੱਪਲਾਂ ਪਾਈਆਂ ਹੋਈਆਂ ਸੀ ਗੁਰੂ ਕੇ ਸਿੱਖ ਦੇ। ਜਿੱਦਣ ਉਹ ਡਾਕਟਰੇਟ ਦੀ ਡਿਗਰੀ ਲੈ ਰਿਹਾ ਸੀ, ਉਧਰ ਸੰਸਾਰ ਹੈਰਾਨ ਸੀ, ਇਹੋ ਜਿਹੇ ਸਮਰਪਿਤ ਵਿਦਵਾਨ ਸਨ। ਅੱਜ ਸਾਡੀ ਬਦਕਿਸਮਤੀ ਹੈ, ਅੱਜ ਬਹੁਤੀਆਂ ਕਲਮਾਂ ਨੇ ਜਿਹੜੀਆਂ, ਮਾਫ ਕਰਿਓ, ਉਹ ਇਤਿਹਾਸ ਨਹੀਂ ਲਿਖਦੀਆਂ। ਇੱਕ ਜਥੇਬੰਦੀ ਕੋਈ ਪੁਆਇੰਟ ਖੜਾ ਕਰ ਦਿੰਦੀ ਹੈ, ਦੂਜੀ ਜਥੇਬੰਦੀ ਦੂਜਾ ਲਿਖਾਰੀ ਉਹਦਾ ਜਵਾਬ ਦਿੰਦਾ। ਅੱਜ ਜਿੰਨਾ ਵੀ ਇਤਿਹਾਸ ਬਣਦੇ ਆ, ਮੈਨੂੰ ਮਾਫ ਕਰਿਓ, ਇੱਕ ਗੱਲ ਦਾ ਦੂਜਾ ਜਵਾਬ ਦੇ ਰਿਹਾ, ਇਤਿਹਾਸ ਨਹੀਂ ਦੱਸ ਰਿਹਾ। ਗੁਰਮਤਿ ਕੀ ਹੈ, ਗੁਰੂ ਦੇ ਅਸੂਲ ਕੀ ਹੈ, ਇਹ ਨਹੀਂ ਦੱਸ ਰਿਹਾ। ਇੱਕ ਜਥੇਬੰਦੀ ਕੋਈ ਸਵਾਲ ਖੜਾ ਕਰਦੀ ਹੈ, ਦੂਜੀ ਜਥੇਬੰਦੀ ਉਹਦਾ ਜਵਾਬ ਦਿੰਦੀ ਹੈ। ਇੱਕ ਦੂਜੇ ਦੀਆਂ ਲੜਾਈਆਂ ਬਣ ਰਹੀਆਂ ਨੇ, ਉਹ ਆਉਣ ਵਾਲੇ ਇਤਿਹਾਸ ਨੂੰ ਤੂੰ ਕੀ ਕਹਿ ਕੇ ਪੜਵਾਏਂਗਾ ਆਪਣੇ ਬੱਚਿਆਂ ਨੂੰ? ਭਾਈ ਅਸੀਂ ਗੁਰਦੁਆਰਿਆਂ ਦੀਆਂ ਲੜਾਈਆਂ, ਅਸੀਂ ਜਥੇਬੰਦੀਆਂ ਦੀਆਂ ਲੜਾਈਆਂ, ਅਸੀਂ ਧੜਿਆਂ ਦੀਆਂ ਲੜਾਈਆਂ, ਸਾਡੇ ਅਖਬਾਰਾਂ ਵਿੱਚ ਸਾਡੇ ਪੇਪਰਾਂ ਵਿੱਚ ਸਿਰਫ ਇਹੋ ਕੁਝ ਸ਼ਬਦ ਆ ਰਿਹਾ, ਅਸੀਂ ਇਸ ਗੱਲ ਨੂੰ ਨਹੀਂ ਸਮਝ ਸਕੇ। ਗੁਰੂ ਪੂਰਾ ਹੈ ਪਰ ਸਾਡੀਆਂ ਕਲਮਾਂ ਅਧੂਰੀਆਂ ਨੇ, ਗੁਰੂ ਪੂਰਾ ਹੈ ਸਾਡੇ ਪ੍ਰਚਾਰਕ ਅਧੂਰੇ ਨੇ, ਗੁਰੂ ਪੂਰਾ ਹੈ ਸਾਡੇ ਪ੍ਰਬੰਧਕ ਅਧੂਰੇ ਨੇ, ਗੁਰੂ ਪੂਰਾ ਹੈ ਅੱਜ ਦੇ ਸਿੱਖ ਦੀ ਭਾਵਨਾ ਅਧੂਰੀ ਹੈ। ਉਹ ਉਸ ਤਰ੍ਹਾਂ ਦੀ ਗੱਲ ਵਿੱਚ ਨਹੀਂ ਜੁੜਦਾ। ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰੀਏ, ਜਿੰਨੇ ਤੁਸੀਂ ਬੈਠੇ ਹੋ ਪੜ੍ਹਨ ਕਰੋ, ਭਈ ਮੈਂ ਆਪਣੇ ਘਰਾਂ 'ਚ ਅਖੰਡ ਪਾਠ ਸਾਹਿਬ ਨਹੀਂ ਕਰਵਾਉਣਾ, ਬਲਕਿ ਮੈਂ ਸਹਿਜ ਪਾਠ ਕਰਵਾਉਣਾ। ਸਹਿਜ ਪਾਠ ਕਰਵਾ ਕੇ ਗੁਰੂ ਕੀ ਬਾਣੀ ਸੁਣ ਕੇ, ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ, ਰਤਨ ਲਾਲ ਜਾਂਕਾ ਕਸ਼ੂ ਨਾ ਮੋਲ, ਪਰੇ ਭੰਡਾਰ ਅਖੁੱਟ ਅਤੋਲ, ਖਾਵੇ ਖਰਚਾ ਰਲ ਮਿਲ ਭਾਈ, ਟੋਟ ਨਾ ਆਵੇ ਵੱਧ ਹੋ ਜਾਈ। ਉਹਨਾਂ ਨੂੰ ਕਦੇ ਪੁੱਛ ਕੇ ਦੇਖ, ਜਿਹੜਾ ਪਿਓ ਦਾਦੇ ਦਾ ਖਜ਼ਾਨਾ ਪੜ੍ਹਨ ਵਾਲਾ। ਇੱਕ ਨਿੱਕਾ ਜਿਹਾ ਦ੍ਰਿਸ਼ਟਾਂ ਦੇ ਰਿਹਾ, ਫਿਰ ਮੈਂ ਇੱਥੋਂ ਹੀ ਗੱਲ ਸ਼ੁਰੂ ਕਰਨੀ ਹੈ। ਕਿਸੇ ਵੇਲੇ ਜ਼ਕਰੀਆ ਖਾਂ ਅਤੇ ਆਪਸ ਵਿੱਚ ਹੀ ਹਾਕਮਾਂ ਨੇ ਗੱਲ ਕੀਤੀ ਸੀ, ਕਹਿਣ ਲੱਗੇ ਮੈਂ ਹੈਰਾਨ ਹੈ, ਇਹਨਾਂ ਨੂੰ ਮਾਰਦਿਆਂ ਮੁੱਕ ਚੱਲਿਆ ਮੈਂ, ਮੇਰਾ ਬਾਪ ਅਬਦੁਲ ਸਮਦ ਖਾਂ ਮਰ ਚੱਲਿਆ, ਮਰ ਗਿਆ ਅਤੇ ਮੈਂ ਵੀ ਕਿੰਨੇ ਉਪਰਾਲੇ ਕੀਤੇ ਨੇ, ਸਰਕਾਰੀ ਦਰਬਾਰੇ ਸਾਡੇ ਕੋਲ ਸਭ ਕੁਝ ਹੈ, ਇਹਨਾਂ ਨੇ ਮੈਂ ਘਰ ਉਜਾੜ ਦਿੱਤੇ, ਬੱਚੇ ਉਜਾੜ ਦਿੱਤੇ, ਪਰਿਵਾਰ ਉਜਾੜ ਦਿੱਤੇ, ਕੁਛ ਵੀ ਇਹਨਾਂ ਨੇ ਕੋਲ ਨਹੀਂ ਰਹਿਣ ਦਿੱਤਾ, ਫਿਰ ਵੀ ਮੈਂ ਹੈਰਾਨ ਹੈ ਭਈ ਇਹ ਲੋਕ ਜਿਉਂਦੇ ਕਿਵੇਂ ਨੇ। ਉਹ ਕਹਿਣ ਲੱਗਿਆ ਇਹਨਾਂ ਕੋਲ ਇੱਕ ਬੜੀ ਵੱਡੀ ਦਾਤ ਹੈ। ਉਹ ਕੀ ਦਾਤ ਹੈ? ਕਹਿਣ ਲੱਗੇ ਇਹਨਾਂ ਕੋਲ ਇਹਨਾਂ ਦੇ ਗੁਰੂ ਦੀ ਬਾਣੀ ਹੈ। ਜਿੰਨਾ ਚਿਰ ਇਹਨਾਂ ਕੋਲ ਗੁਰੂ ਦੀ ਬਾਣੀ ਹੈ, ਉਹਨਾਂ ਚਿਰ ਇਹਨਾਂ ਦੇ ਵਿੱਚੋਂ ਕਦੇ ਤੂੰ ਇਹ ਗੱਲ ਖਤਮ ਨਹੀਂ ਕਰ ਸਕਦਾ ਵੀ ਇਹ ਕਦੇ ਖਤਮ ਹੋ ਜਾਣ। ਨੈ ਜ਼ਖੀਰੋ ਸਿੰਗਰ ਪਾਸ, ਬਸਤਰ ਸ਼ਸਤਰ ਹੀਨ ਸੋ ਖਾਸ, ਰੋਗੀ ਅਵਕਤ ਬਿਨ ਮਰ ਜਾਹੀ, ਹੱਟ ਪੱਟਣ ਬਾਜ਼ਾਰ ਸੋ ਨਾਹੀ। ਕਹਿਣ ਲੱਗੇ ਨਾਂਗੇ ਖਰੇ ਔਰ ਭੁੱਖੇ ਪਿਆਸੇ, ਦਾਰੂ ਸਿੱਕਾ ਨਾ ਕਿਸ ਪਾਸੇ, ਉਹਨਾਂ ਦੇ ਕੋਲ ਇੱਕੋ ਹੀ ਚੀਜ਼ ਹੈ, ਗੁਰ ਬਚਨਨ ਕੀ ਉਹਨਕੋ ਆਸ। ਕਹਿਣ ਲੱਗੇ ਉਹਨਾਂ ਨੂੰ ਗੁਰੂ ਦੇ ਬਚਨਾਂ ਦੀ ਆਸ ਹੋ ਸੱਜਣਾ, ਭੁੱਖ ਵੀ ਹੋਵੇ ਗੁਰੂ ਦੇ ਬਚਨ ਕੋਲ ਹੋਵਣ, ਸਿੱਖ ਨਹੀਂ ਜੇ ਮਰਦਾ। ਉਹਨੂੰ ਇਸ ਗੱਲ ਦਾ ਭਰੋਸਾ, ਉਹਨੂੰ ਇਸ ਗੱਲ ਦਾ ਵਿਸ਼ਵਾਸ ਹੈ, ਉਹਨੂੰ ਇਸ ਗੱਲ ਦਾ ਯਕੀਨ ਹੈ, ਜਿੰਨਾ ਚਿਰ ਉਹਦੇ ਕੋਲ ਗੁਰੂ ਕੀ ਬਾਣੀ ਹੈ, ਗੁਰ ਬਚਨਨ ਕੀ ਉਹਨਕੋ ਆਸ, ਯਹੀ ਖਜ਼ਾਨੋ ਸਿੰਘਰ ਪਾਸ, ਉਹਨਾਂ ਕੋਲ ਸ਼ਸਤਰ ਨਾ ਦੇਖ, ਉਹਨਾਂ ਕੋਲ ਘਰ ਘੋੜੇ ਨਾ ਦੇਖ, ਉਹਨਾਂ ਕੋਲ ਪਰਿਵਾਰ ਬੱਚੇ ਨਾ ਦੇਖ, ਜਿਹੜੇ ਸਿੱਖ ਕੋਲ ਗੁਰੂ ਕੀ ਬਾਣੀ ਹੈ, ਉਹ ਚੇਤਾ ਰੱਖੀ ਸੱਜਣਾ, ਉਹਨੂੰ ਮਾਰਦਿਆਂ ਤੂੰ ਥੱਕ ਜਾਏਗਾ, ਉਹਨੇ ਨਹੀਂ ਜੇ ਮੁੱਕਣਾ ਜਿੰਨਾ ਚਿਰ ਉਹਦੇ ਕੋਲ ਗੁਰੂ ਦੀ ਬਾਣੀ ਹੈ। ਹੁਣ ਸਿੱਖ ਨੂੰ ਇਹੋ ਜਿਹਾ ਭਰਮਾ ਦਿੱਤਾ ਗਿਆ, ਬੜੇ ਮਾਣ ਨਾਲ ਕਹਿੰਦਾ ਵੀ ਮੈਂ ਪਾਠ ਕਰਵਾਇਆ, ਪਰ ਯਾਦ ਰੱਖਿਓ ਜੇ ਜਦੋਂ ਕਦੇ ਗੁਰੂ ਕੇ ਬੋਲ ਇਹ ਚਿੱਤੋਂ ਪੜ੍ਹ ਲੈਂਦਾ ਨਾ ਆਪਣੇ ਹਿਰਦੇ ਤੋਂ, ਇਹਨੇ ਗੁਰੂ ਦੇ ਚਰਨਾਂ ਵਿੱਚ ਜੁੜ ਜਾਣਾ ਸੀ, ਪਰ ਅੱਜ ਇਹ ਪਾਠ ਕਰਵਾਉਂਦਾ ਪਰ ਆਪਣੇ ਰੱਬੀ ਬਾਣੀ ਦੇ ਖਜ਼ਾਨੇ ਨੂੰ ਖੋਲ੍ਹ ਕੇ ਨਹੀਂ ਦੇਖਦਾ, ਉਹਦੇ ਨਾਲ ਨਹੀਂ ਆਪਣੇ ਜੀਵਨ ਦਾ ਸੰਬੰਧ ਜੋੜਦਾ। ਬੇਨਤੀ ਕਰ ਰਿਹਾ ਸਾਂ, ਅੱਜ ਦੀ ਬੜੀ ਵੱਡੀ ਬਦਕਿਸਮਤੀ ਹੈ ਸਾਡੀ, ਅੱਜ ਅਸੀਂ ਉਹ ਬਾਣੀ ਦੇ ਖਜ਼ਾਨੇ ਨੂੰ ਜਾਂ ਤਾਂ ਲੜੀਆਂ ਦੇ ਵਿੱਚ ਪਰੋ ਦਿੱਤਾ ਹੈ, ਜਾਂ ਇਹੋ ਜਿਹੇ ਨਾਵਾਂ ਨਾਲ ਦੁੱਖ ਭੰਜਣੀ, ਗੁਰੂ ਗ੍ਰੰਥ ਸਾਹਿਬ 'ਚ ਕੋਈ ਬਾਣੀ ਨਹੀਂ ਹੈ, ਅਸੀਂ ਉਹਨਾਂ ਬਾਣੀਆਂ ਨਾਲ ਜੋੜ ਦਿੱਤਾ ਅਤੇ ਮਨੁੱਖ ਦਾ ਸੰਸਾਰ ਏਡਾ ਕੁ ਹਲਕਾ ਕਰ ਦਿੱਤਾ। ਜੇ ਮੁਕੱਦਮਾ ਜਿੱਤਣਾ ਆਹ ਸ਼ਬਦ ਪੜ੍ਹੀ, ਜੇ ਤੂੰ ਕਿਸੇ ਨਾਲ ਵੈਰ ਵਿਰੋਧ ਕਰਨਾ ਤੇ ਆਹ ਪੜ੍ਹੀ, ਇਤਿਹਾਸਕ ਗੁਰਬਾਣੀ ਨੂੰ ਮੰਤਰ ਬਣਾ ਕੇ ਰੱਖ ਦਿੱਤਾ। ਗੁਰਬਾਣੀ ਨੂੰ ਅਸੀਂ ਖੁੱਲ੍ਹੇ ਜਿਗਰੇ ਨਾਲ ਸੁਣਿਓ ਥੋੜ੍ਹਾ ਜਿਹਾ ਇਸ ਗੱਲ ਨੂੰ,
ਗੁਰੂ ਗ੍ਰੰਥ ਸਾਹਿਬ ਨੂੰ ਦੇਹੀ ਰੂਪ ਵਿੱਚ ਤਾਂ ਪੂਜਦੇ ਹਾਂ, ਗੁਰੂ ਗ੍ਰੰਥ ਸਾਹਿਬ ਨੂੰ ਉਪਦੇਸ਼ ਰੂਪ ਵਿੱਚ ਨਹੀਂ ਕਦੇ ਮੰਨਦੇ। ਦੇਹੀ ਰੂਪ ਵਿੱਚ ਸਾਨੂੰ ਰਜਾਈਆਂ ਦਾ ਫਿਕਰ ਤਾਂ ਹੈ, ਪਰ ਮੈਂ ਜਪਜੀ ਸਾਹਿਬ ਪੜ੍ਹ ਕੇ ਆਪਣਾ ਜੀਵਨ ਸਫਲਾ ਕਰਨਾ, ਇਸ ਗੱਲ ਦਾ ਫਿਕਰ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਲਈ ਏਸੀ ਦਾ ਫਿਕਰ ਹੈ, ਮੁਬਾਰਕ ਨਾ ਹੋ, ਮੇਰਾ ਮਤਲਬ ਇਸ ਗੱਲ ਨਾਲ ਨਹੀਂ ਹੈ, ਪਰ ਮੈਂ ਬੇਨਤੀ ਕਰਾਂ ਉਹ ਗੁਰੂ ਗ੍ਰੰਥ ਸਾਹਿਬ ਨੂੰ ਏਸੀ ਲਾ ਕੇ ਠੰਡਿਆ ਕਰਨ ਵਾਲਿਆ, ਕਦੇ ਗੁਰੂ ਕੀ ਬਾਣੀ ਪੜ੍ਹ ਕੇ ਆਪਣਾ ਜਿਗਰਾ ਠੰਡਾ ਕੀਤਾ ਹੁੰਦਾ? ਅੱਜ ਤੈਨੂੰ ਸਾਰੀ ਦੁਨੀਆਂ ਦੇ ਵਿੱਚ ਭਾਈ ਘਨੱਈਏ ਵਾਂਗੂ ਮਨੁੱਖਤਾ ਦਾ ਦਰਦ ਤੇਰੇ ਹਿਰਦੇ ਵਿੱਚ ਹੁੰਦਾ। ਤੂੰ ਭਰਾ ਦੀ ਭਰਾ ਬਣ ਕੇ ਦਾੜੀ ਨਾ ਜੇ ਪੁੱਟਦਾ, ਤੂੰ ਭਰਾ ਦੀ ਭਰਾ ਬਣ ਕੇ ਪੱਤ ਨਾ ਜੇ ਲੁੱਟਦਾ, ਤੇਰੇ ਜੀਵਨ ਵਿੱਚ ਇਹ ਗੱਲ ਹੁੰਦੀ। ਮੈਂ ਅਗਲੀ ਗੱਲ ਸ਼ੁਰੂ ਕਰਨੀ ਚਾਹੁੰਦਾ। ਅੱਜ ਦੇ ਬੱਚਿਆਂ ਨੂੰ ਅਸੀਂ ਉਹਨਾਂ ਦੇ ਹਾਣ ਦਾ ਧਰਮ ਬਣਾ ਕੇ ਨਹੀਂ ਦੇ ਸਕੇ। ਮੈਂ ਕਈ ਵਾਰੀ ਆਪਣੇ ਆਪ ਨੂੰ ਪੁੱਛਦਾ ਵੀ ਚਾਰ ਸਾਹਿਬਜ਼ਾਦਿਆਂ ਦੀ ਗਾਥਾ ਤੂੰ ਕਿੰਨੀ ਵਾਰੀ ਸੁਣਾਈ ਜਾਂਦਾ ਮੈਨੂੰ, ਉਹਦੇ ਵਿਚਲਾ ਸਿਧਾਂਤ ਤੂੰ ਕਿਉਂ ਨਹੀਂ ਦੱਸਦਾ? ਅਤੇ ਬੱਚੇ ਜਿਹੜੇ ਨੇ ਅੱਜ ਦੇ 21ਵੀਂ ਸਦੀ ਦੇ ਮੁਤਾਬਕ ਸਾਡਾ ਧਾਰਮਿਕ ਪ੍ਰਚਾਰ ਨਹੀਂ ਹੈ, ਅੱਜ ਉਸ ਦੇ ਮੁਤਾਬਕ ਅਸੀਂ ਆਪਣੇ ਆਪ ਨੂੰ ਬਦਲਾਈਏ। ਬਾਕੀ ਮੈਂ ਪੁਆਇੰਟ ਜਿਹੜੇ ਸੰਖੇਪ ਕਰਨ ਲੱਗਾ। ਔਰ ਇਹ ਵੀ ਗੱਲ ਚੇਤਾ ਰੱਖ ਕੇ ਸਾਡਾ ਜਿੰਨਾ ਵੀ ਮੀਡੀਆ ਹੈ ਉਹ ਸਾਰਾ ਇੱਕ ਤਰਫਾ ਹੈ। ਬਹੁਤਾ ਮੀਡੀਆ ਸਾਡਾ ਕਿਸੇ ਨਾ ਕਿਸੇ ਜਥੇਬੰਦੀ ਨੇ ਖਰੀਦਿਆ ਹੋਇਆ, ਬਸ ਉਹਨਾਂ ਦੀਆਂ ਗੱਲਾਂ ਕਰਦਾ, ਸਿੱਖੀ ਦੀ ਗੱਲ ਸਾਡਾ ਮੀਡੀਆ ਵੀ ਨਹੀਂ ਕਰਦਾ। ਕਿੰਨਾ ਚੰਗਾ ਹੋਵੇ ਜੇ ਕਿਤੇ ਸਿੱਖੀ ਦੀ ਗੱਲ ਹੋਵੇ। ਅੱਜ ਸਾਨੂੰ ਪਤਾ ਹੁੰਦਾ ਇਸ ਗੱਲ ਦਾ ਕਿ ਸਾਡਾ ਬਹੁਤਾ ਮੀਡੀਆ ਹਰ ਇੱਕ ਪਾਸੇ ਤੋਂ ਖਰੀਦਿਆ ਹੋਇਆ, ਜਿਹਦੇ ਵਿੱਚ ਸਾਡੀ ਤਸਵੀਰ ਜਿਹੜੀ ਹੈ ਉਹ ਕਦੇ ਸਾਫ਼ ਰੂਪ ਵਿੱਚ ਨਹੀਂ ਆਉਂਦੀ। ਦੁਨੀਆਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਅਸੀਂ ਕੀ ਕੁਝ ਕਰ ਰਹੇ ਹਾਂ। ਅਗਲਾ ਪੁਆਇੰਟ ਮੈਂ ਸਾਂਝਾ ਕਰਾਂ, ਅੱਜ ਲੋੜ ਹੈ ਇਸ ਗੱਲ ਦੀ, ਲੰਗਰ ਵਰਤਾਵੋ। ਗੁਰੂ ਨੇ ਸੱਚਾ ਸੌਦਾ ਕਿਹਾ ਸੀ, ਪਰ ਗੁਰੂ ਨਾਲ ਇਹ ਤਾਂ ਦੇਖੋ ਨਾ ਵੀ ਲੰਗਰ ਕਿਹੋ ਜਿਹਾ ਸੀ। ਅਸੀਂ ਇੱਕ ਦੀ ਗੱਲ ਕਰ ਲੈਂਦੇ, ਇੱਕ ਛੱਡ ਜਾਂਦੇ ਹਾਂ। ਹੁਣ ਬੇਅੰਤ ਇਹੋ ਜਿਹੇ ਜੀ 300 ਸਾਲਾਂ ਆ ਰਿਹਾ ਹੈ ਤੇ 300 ਸਾਡੇ ਉੱਤੇ 300 ਤਰ੍ਹਾਂ ਦਾ ਲੰਗਰ ਤਾਂ ਲਾ ਦਿੱਤਾ। ਲੰਗਰ ਚੱਲੇ ਗੁਰ ਸ਼ਬਦ ਹਰ ਟੋਟ ਨਾ ਆਪੀ ਖੱਟੀ ਹੈ, ਉਹਨੂੰ ਤਾਂ ਕਦੇ ਪੁੱਛ ਕੇ ਦੇਖ ਵੀ ਕੀ ਕੁਝ ਹੋਇਆ। ਆ ਪਿਛਲੇ ਦਿਨਾਂ 'ਚ ਮੈਂ ਦੇਖ ਰਿਹਾ ਸਾਂ ਗੁਰੂ ਅਰਜਨ ਪਾਤਸ਼ਾਹ ਦੀ ਸ਼ਹਾਦਤ ਦੇ ਉੱਤੇ, ਉਹਨਾਂ ਨੇ ਕਰੀਬ 25 ਬੰਦਿਆਂ ਨੂੰ ਇੱਕ ਇੰਟਰਵਿਊ ਲਈ ਵੀ ਗੁਰੂ ਅਰਜਨ ਪਾਤਸ਼ਾਹ ਸ਼ਹਾਦਤ ਕਿਉਂ ਹੋਈ, ਕੀ ਕਾਰਨ ਸਨ। ਤੁਸੀਂ ਹੈਰਾਨ ਹੋਵੋਗੇ, ਕਿਸੇ ਇੱਕ ਬੰਦੇ ਨੇ ਵੀ ਉਹਦੇ ਕਾਰਨ ਨਹੀਂ ਦੱਸ ਸਕਿਆ। ਸਾਡੀ ਕੌਮ ਦਾ ਹਾਲ ਇਹ, ਬੱਚਿਆਂ ਨੂੰ ਤੁਸੀਂ ਤਦ ਤੱਕ ਨਹੀਂ ਸਿਖਾ ਪਾਓਗੇ, ਬੱਚਿਆਂ ਨੂੰ ਗੁਰਮਤਿ ਨਹੀਂ ਉਨ੍ਹਾਂ ਚਿਰ ਦੇ ਪਾਓਗੇ ਜਿੰਨਾ ਚਿਰ ਅਸੀਂ ਇਮਾਨਦਾਰੀ ਨਾਲ ਵਰਤੀਏ। 300 ਤਰ੍ਹਾਂ ਦਾ ਲੰਗਰ ਲਾਉਣ ਦੀ ਬਜਾਏ ਤੂੰ 5 ਤਰ੍ਹਾਂ ਦਾ ਲੰਗਰ ਲਾ ਲੇ, ਔਰ 250 ਤਰ੍ਹਾਂ ਦਾ ਗੁਰਮਤਿ ਦੇ ਪ੍ਰਚਾਰ ਦਾ ਲੰਗਰ ਲਾਓ। ਇਹ ਸੱਜਣਾ, ਜਦੋਂ ਕਦੇ ਨਗਰ ਕੀਰਤਨ ਨਿਕਲਦੇ ਨੇ ਉਦੋਂ ਗੋਲ ਗੱਪਿਆਂ ਦੇ ਲਾਉਣ ਦੀ ਲੰਗਰ ਦੀ ਬਜਾਏ, ਉਦੋਂ ਟਿੱਕੀਆਂ ਛੋਲਿਆਂ ਦੇ ਲੰਗਰ ਲਾਉਣ ਦੀ ਬਜਾਏ ਉਦੋਂ ਗੁਰੂ ਕੇ ਸਿਧਾਂਤ ਦੇ ਲੰਗਰ ਲਾ। ਲੋਕਾਂ ਦੇ ਘਰਾਂ ਤੱਕ ਇਹ ਥਾਲ ਵਿੱਚ 3 ਵਸਤੂ ਪਈਓ ਦੀਆਂ ਦਾਤਾਂ ਘਰ ਘਰ ਪਹੁੰਚ ਜਾਣ, ਹਰ ਮਨੁੱਖ ਰੱਜ ਜਾਵੇ, ਉਹਨੂੰ ਪਤਾ ਹੋਵੇ ਸਿੱਖੀ ਦਾ ਕਿਰਦਾਰ ਕੀ ਹੈ। ਅੱਜ ਅਸੀਂ ਬੜਾ ਪੈਸਾ ਖਰਚ ਰਹੇ ਹਾਂ ਪਰ ਸੱਚ ਕਰਕੇ ਜਾਣੇ, ਜਿੱਧਰ ਖਰਚਣਾ ਚਾਹੀਦਾ ਉੱਧਰ ਨਹੀਂ ਖਰਚਦੇ। ਅਗਲੀ ਸਾਡੀ ਬੇੜੀਆਂ 'ਚ ਵੱਡੇ ਪਾਏ ਨੇ ਬਹੁਤ ਜ਼ਿਆਦਾ, ਜਿਨ੍ਹਾਂ ਨੇ ਸਿੱਖੀ ਨੂੰ ਉੱਚੀ ਬੁਲੰਦੀ ਤੱਕ ਨਹੀਂ ਪਹੁੰਚਣ ਦਿੱਤਾ। ਮੈਂ ਇੱਥੇ ਹਰ ਵਾਰੀ ਬੇਨਤੀ ਕਰਨਾ, ਕਿਸੇ ਨੂੰ ਭੁਲੇਖਾ ਨਾ ਰਹਿ ਜਾਏ, ਪਰ ਜਿਹੜੇ ਕੌਮ ਦੀ ਵਫਾਦਾਰੀ ਲਈ ਲੱਗੇ ਹੋਏ ਨੇ, ਕੌਮ ਦੇ ਲਈ ਚੰਗਾ ਕੰਮ ਕਰ ਰਹੇ ਨੇ, ਉਹਨਾਂ ਨੂੰ ਨਮਸਕਾਰ। ਮੈਂ ਪਹਿਲਾਂ ਬੇਨਤੀ ਕਰਨਾ, ਪਰ ਜਿਹੜੇ ਲੋਕ ਅੱਜ ਵੀ ਨਕਲੀ ਆਪਣੇ ਵੱਲੋਂ ਸਾਧ ਬਣ ਕੇ ਸਿੱਖੀ ਦੀ ਇਹ ਬੇੜੀ ਦੇ ਵਿੱਚ ਵੱਟੇ ਪਾ ਰਹੇ ਨੇ, ਉਹਨਾਂ ਨੂੰ ਅੱਜ ਲੋੜ ਹੈ ਇਸ ਗੱਲ ਨੂੰ ਸਮਝਣ ਦੀ। ਅੱਜ ਦਾ ਮਨੁੱਖ ਜਿਹੜਾ ਉਹਨੂੰ 5 ਪਿਆਰਿਆਂ 'ਤੇ ਵਿਸ਼ਵਾਸ ਨਹੀਂ ਹੈ, ਅੱਜ ਦੇ ਮਨੁੱਖ ਨੂੰ ਗੁਰੂ ਗ੍ਰੰਥ ਸਾਹਿਬ 'ਤੇ ਵਿਸ਼ਵਾਸ ਨਹੀਂ ਹੈ, ਅੱਜ ਦੇ ਮਨੁੱਖ ਨੂੰ ਗੁਰੂ ਬਚਨਾਂ 'ਤੇ ਭਰੋਸਾ ਨਹੀਂ ਹੈ, ਪਰ ਉਹਨੂੰ ਕਿਸੇ ਨਾ ਕਿਸੇ ਨਕਲੀ ਦੇਹਧਾਰੀ 'ਤੇ ਭਰੋਸਾ ਹੈ। ਉਹ ਉੱਥੇ ਜਾ ਕੇ ਤਾਂ ਮੱਥਾ ਟੇਕ ਰਿਹਾ ਪਰ ਗੁਰੂ ਕੇ ਬੋਲ ਨਹੀਂ ਸਮਝ ਰਿਹਾ। ਕਾਹਦੇ ਠਾਕੁਰ ਕਾਹਦੇ ਪੂਜਕ ਸਭ ਰੋਟੀ ਦੇ ਉਪਰਾਲੇ, ਚਿੱਟੀਆਂ ਪੱਗਾਂ ਦੂਰੇ ਟਿੱਕੇ ਅੰਦਰੋਂ ਗਿਰਦੇ ਕਾਲੇ, ਹੱਥ ਵਿੱਚ ਮਾਲਾ ਮੂੰਹ ਵਿੱਚ ਮੰਤਰ ਕੱਚ ਵਿੱਚ ਤੇਜ ਕਟਾਰੀ, ਐਸੇ ਲੋਕਾਂ ਨਾਲੋਂ ਚੰਗੇ ਖੀਸੇ ਕਤਰਨ ਵਾਲੇ। ਇਹਦੇ ਨਾਲ ਤਾਂ ਚੰਗਾ ਸੀ ਕੋਈ ਖੀਸੇ ਵੱਢ ਕੇ ਜੇਬਾਂ ਕਤਰਨ ਵਾਲਾ ਹੁੰਦਾ ਤੇ ਕਮ ਸੇ ਕਮ ਭਰੋਸਾ ਤੇ ਹੋ ਜਾਂਦਾ। ਮੈਂ ਤੇ ਹੈਰਾਨ ਹੁੰਦਾ, ਸਤਿਗੁਰੂ ਤੂੰ ਕਦੇ ਬਾਣੀ ਦੇ ਨਾਲ ਕਿਸੇ ਠੱਗ ਨੂੰ ਸੱਜਣ ਬਣਾਇਆ ਸੀ, ਅੱਜ ਅਸੀਂ ਤੇਰੀ ਬਾਣੀ ਨਾਲ ਸੱਜਣਾਂ ਨੂੰ ਠੱਗ ਬਣਾ ਰਹੇ ਹਾਂ, ਕਿਉਂਕਿ ਤੇਰੀ ਬਾਣੀ ਪੜ੍ਹ ਕੇ ਅਸੀਂ ਠੱਗੀਆਂ ਮਾਰ ਰਹੇ ਹਾਂ, ਲੋਕਾਂ ਨੂੰ ਠੱਗੀਆਂ ਦੱਸ ਰਹੇ ਵੀ ਠੱਗੀਆਂ ਇਵੇਂ ਮਾਰੀ ਦੀਆਂ ਨੇ। ਕਦੇ ਵਕਤ ਸੀ ਅਸੀਂ ਉਸ ਗੱਲ ਤੋਂ ਵਿਛੜ ਗਏ।
ਅੱਜ ਦਾ ਜਿਹੜਾ ਸਾਧ ਹੈ, ਮੈਨੂੰ ਮਾਫ਼ ਕਰਿਓ, ਜਿਹੜੇ ਕੌਮ ਦੀ ਵਫ਼ਾਦਾਰੀ ਲਈ ਲੱਗੇ ਨੇ, ਮੁਬਾਰਕ। ਕਦੇ ਪੜ੍ਹ ਕੇ ਦੇਖੋ ਸੰਤ ਤੇਜਾ ਸਿੰਘ ਦਾ ਜੀਵਨ। ਅੱਜ ਦਾੜੀਆਂ ਵਾਲੇ, ਕੇਸਾਂ ਵਾਲੇ ਇਹਨਾਂ ਮੁਲਕਾਂ 'ਚ ਨਹੀਂ ਸੀ ਰਹਿ ਸਕਦੇ ਜੇ ਕਿਤੇ ਸੰਤ ਤੇਜਾ ਸਿੰਘ ਦੀ ਕੁਰਬਾਨੀ ਨਾ ਹੁੰਦੀ। ਭਗਤ ਪੂਰਨ ਸਿੰਘ ਦਾ ਜ਼ਿਕਰ ਵੀ ਆਇਆ ਅਤੇ ਸੰਤ ਨੈਣ ਸਿੰਘ ਦਾ ਜ਼ਿਕਰ ਵੀ ਆਇਆ। ਮੈਂ ਗੱਲ ਲੰਮੀ ਨਾ ਕਰਾਂ, ਅੱਜ ਲੋੜ ਹੈ ਇਸ ਗੱਲ ਦੀ, ਆਪਾਂ ਇਸ ਵਲਗਣ ਵਿੱਚੋਂ ਵੀ ਨਿਕਲੀਏ, ਸਿੱਖੀ ਦੀ ਸੋਚ ਨੂੰ ਆਜ਼ਾਦ ਰੱਖੀਏ। ਗੁਰੂ ਨੇ ਇਸੇ ਲਈ ਕਿਰਪਾ ਕੀਤੀ ਸੀ, ਸਾਨੂੰ ਭਾਈ ਕਿਹਾ ਸੀ, ਕਿਉਂਕਿ ਅਸੀਂ ਭਾਈ ਦੀ ਗਲਵੱਕੜੀ 'ਚ ਪਰੋਏ ਜਾਈਏ, ਸਾਡੇ ਆਪਸੀ ਵਿਤਕਰੇ ਮਿਟ ਜਾਣ। ਅੱਜ ਬਹੁਤ ਲੋੜ ਹੈ ਇਸ ਗੱਲ ਦੀ, ਜਿਹੜਾ ਪਛਾਣ ਕੇ ਇਸ ਪਾਸੇ ਤੁਰਿਆ ਜਾ ਸਕੇ। ਅਤੇ ਅਗਲੀ ਗੱਲ ਮੈਂ ਸਾਂਝੀ ਕਰਨੀ ਚਾਹੁੰਦਾ, ਸਭ ਤੋਂ ਵੱਡੇ ਮੈਂ ਇੱਥੇ ਕਹਿ ਦੇਣਾ, ਪਰ ਮੈਨੂੰ ਪਤਾ ਵੀ ਮੰਨਣਾ ਤੁਸੀਂ ਹੈ ਨਹੀਂ, ਜਿਸ ਦਿਨ ਆਉਣਾ ਉਹਨਾਂ ਨੇ ਤੁਸੀਂ ਉਹੀ ਕੁਝ ਕਰਨਾ। ਸਭ ਤੋਂ ਵੱਡਾ ਪੱਠਾ ਬਿਠਾਇਆ ਤੁਹਾਡੇ ਗਾਇਕਾਂ ਨੇ, ਔਰ ਗਾਇਕ ਨੂੰ ਕੋਈ ਵੀ ਇੰਡੀਆ 'ਚ ਇੰਨੇ ਪੈਸੇ ਨਹੀਂ ਦਿੰਦਾ ਜਿੰਨੇ ਤੁਸੀਂ ਦਿੰਦੇ ਹੋ। ਤੁਸੀਂ ਆਪਣੀਆਂ ਧੀਆਂ ਨੂੰ ਲੈ ਕੇ ਅੱਗੇ ਬੈਠਦੇ ਹੋ, ਤੁਸੀਂ ਆਪਣੇ ਪੁੱਤਾਂ ਨੂੰ ਲੈ ਕੇ ਅੱਗੇ ਬੈਠਦੇ ਹੋ, ਉਹ ਇੱਥੋਂ ਜਾ ਕੇ ਅਤੇ ਪੈਸਾ ਲੈਂਦਾ ਸਿੱਖਾਂ ਦੇ ਕੋਲੋਂ, ਜਿੰਨਾ ਵੱਧ ਤੋਂ ਵੱਧ ਪੈਸਾ ਲੈਂਦਾ ਉਹ ਸਿੱਖਾਂ ਦੇ ਕੋਲੋਂ ਲੈਂਦਾ ਗਾਇਕ, ਅਤੇ ਇੰਡੀਆ ਜਾ ਕੇ ਕਬਰਾਂ ਵਾਲਿਆਂ ਦੇ ਪੂਜਾ ਕਰੋ ਆਉਂਦਾ। ਸਾਡੀ ਸਾਰੀ ਦੀ ਸਾਰੀ ਕੌਮ ਕਬਰਾਂ ਦੀ ਪੁਜਾਰੀ ਬਣਾ ਕੇ ਰੱਖ ਦਿੱਤੀ, ਪਰ ਤੁਸੀਂ ਨਹੀਂ ਜੇ ਮੰਨਦੇ, ਤੁਸੀਂ ਫਿਰ ਗਾਇਕਾਂ ਨੂੰ ਬੁਲਾ ਕੇ ਉਹਨਾਂ ਨੂੰ ਉਵੇਂ ਹੀ ਪੈਸੇ ਦੇਣੇ ਨੇ। ਉਹ ਜ਼ਹਿਰ ਬੀਜਣ ਵਾਲਿਆ, ਕੱਲ੍ਹ ਇਹ ਆਸ ਨਾ ਰੱਖੀ ਮੇਰੀ ਝੋਲੀ ਵਿੱਚ ਕੋਈ ਅੰਮ੍ਰਿਤ ਪਾ ਦੇਗਾ। ਜ਼ਹਿਰ ਬੀਜਣ ਵਾਲਿਆ, ਤੇਰਾ ਖੁਦ ਦਾ ਵਿਹੜਾ ਜ਼ਹਿਰ ਨਾਲ ਭਰ ਜਾਣਾ। ਅੱਜ ਇਸ ਗੱਲ ਤੋਂ ਸੁਚੇਤ ਹੋਈਏ, ਕਾਰਨ ਬੜੇ ਸਨ ਜਿਹੜੇ ਤੁਹਾਡੇ ਨਾਲ ਸਾਂਝਾ ਕਰਦਾ, ਪਰ ਸਮੇਂ ਨੇ ਆਗਿਆ ਨਹੀਂ ਦਿੱਤੀ। ਇੰਨੀ ਕੋਈ ਬੇਨਤੀ ਕਬੂਲ ਕਰਿਓ, ਗੁਰੂ ਚਰਨਾਂ ਵਿੱਚ ਅਰਦਾਸ ਕਰਿਓ, ਸਹਿਬ ਅਗਾਂਹ ਵਾਸਤੇ ਸਮਰਥ ਪ੍ਰਦਾਨ ਕਰਨ। ਗੁਰੂ ਪੂਰਾ ਹੈ, ਸਿੱਖਾਂ ਨੇ ਜਿਸ ਦਿਨ ਆਪਣੀਆਂ ਕਮੀਆਂ ਦੂਰ ਕਰ ਦਈਆਂ, ਉਸੇ ਦਿਨ ਸਾਨੂੰ ਉਹ ਗੁਰਮਤ ਦਾ ਸਿੱਧਾ ਰਾਹ ਮਿਲ ਜਾਏਗਾ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤੇ ਮਿਲੰਤ ਜਮ ਤਰਾਸ ਮਿਟਾਈ, ਇਹਦਾ ਮੁਕਾਬਲਾ ਕੋਈ ਨਹੀਂ, ਬਸ ਆਪਣੇ ਵਿਰਸੇ ਤੋਂ ਜਾਣੂ ਹੋਈਏ। ਭੁੱਲਾ ਚੁੱਕਾ ਨਹੀਂ ਕਿਵਾਂ, ਆਦਮ ਸਤਿਕਾਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ।